ਵੱਡੀ ਗਿਣਤੀ ਦੇ ਵਿੱਚ ਜਿਹੜਾ ਪੰਜਾਬੀ ਭਾਈਚਾਰਾ ਹੈ ਨਿਊਜ਼ੀਲੈਂਡ ਦੇ ਹਰ ਇੱਕ ਕੋਨੇ ਵਿੱਚ ਮਿਹਨਤ ਮੁਸ਼ੱਕਤ ਕਰ ਰਿਹਾ ਹੈ। ਤੁਹਾਨੂੰ ਅਸੀਂ ਫੜ ਕੇ ਲੈ ਕੇ ਜੀ ਵੀ ਸਾਡਾ ਇਹ ਕੰਮ ਕਰਾਓ, ਪੰਜਾਬੀਆਂ ਦਾ ਇਹ ਕੰਮ ਕਰਾਓ, ਏਸ਼ੀਅਨਸ ਦਾ ਇਹ ਕੰਮ ਕਰਾਓ ਕਿ ਮਾਪਿਆਂ ਦੀ ਜਿਹੜੀ ਰੈਜ਼ੀਡੈਂਸੀ ਹੈ ਉਹ ਥੋੜੀ ਸੌਖੀ ਹੋ ਜਾਏ। ਜਿੱਥੋਂ ਤੱਕ ਅਸੀਂ ਕਰ ਸਕਦੇ ਆਪਣੇ ਸਾਡੇ ਹੱਥ ਪਾਈ ਮਾਰ ਸਕਦੇ ਉਹ ਜ਼ਰੂਰ ਮਾਰਾਂਗੇ। ਠੀਕ ਹੈ ਜੀ, ਅਸੀਂ ਉਹਨਾਂ ਬੰਦਿਆਂ ਚੋਂ ਤਾਂ ਹੈ ਨਹੀਂ ਕਿ ਪਿੱਛੇ ਬੈਠ ਕੇ ਆਪਾਂ ਗੱਲ ਕਰਾਂਗੇ। ਠੀਕ ਹੈ, ਜਿੰਨਾ ਹੋਊਗਾ ਤਾਂ ਅਸੀਂ ਝੰਡਾ ਆਪ ਚੱਕਾਂਗੇ ਅੱਗੇ ਹੋ ਕੇ। ਠੀਕ ਹੈ, ਇਹ ਗਰੰਟਿਡ ਆ। ਜਿੱਥੇ ਤੱਕ ਲੜਿਆ ਜਾਊਗਾ, ਜੇ ਇਹ ਗਵਰਨਮੈਂਟ ਵੀ ਕੁਝ ਨਹੀਂ ਕਰਦੀ, ਇਹਨਾਂ ਖਿਲਾਫ ਵੀ ਲੜਿਆ ਜਾਊਗਾ। ਵੈਰੀ ਗੁੱਡ। ਸਾਡੇ ਮਾਮੇ ਦੇ ਪੁੱਤ ਨਹੀਂ ਆ। ਠੀਕ ਹੈ ਜੀ, ਤੇ ਜੇ ਇਹ ਆਪਣੇ ਭਾਈਚਾਰੇ ਨਾਲ ਖੜੇ ਹਾਂ, ਜੇ ਅਸੀਂ ਆਪਣੇ ਭਾਈਚਾਰੇ ਕਰਕੇ ਖੜੇ ਆ, ਬਿਲਕੁਲ ਭਾਈਚਾਰੇ ਦੇ ਨਾਲ ਖੜੇ ਆ, ਭਾਈਚਾਰੇ ਕਰਕੇ ਹੀ ਖੜੇ ਆ। ਠੀਕ ਹੈ ਜੀ, ਜੇ ਕੱਲ ਨੂੰ ਇਹ ਸਾਡੇ ਖਿਲਾਫ ਕੁਝ ਕਰਦੇ ਜਾਂ ਸਾਨੂੰ ਲੱਗਦਾ ਵੀ ਸਾਡੇ ਨੀਤੀਆਂ ਇਹਨਾਂ ਦੀਆਂ ਸਾਡੇ ਲਈ ਠੀਕ ਨਹੀਂ ਆ, ਪਹਿਲਾਂ ਤੇ ਅਸੀਂ ਸਿੱਧੇ ਤਰੀਕੇ ਨਾਲ ਗੱਲ ਕਰਾਂਗੇ ਤੇ ਫਿਰ ਇਹਨਾਂ ਦੇ ਪੁੱਠੇ ਵੀ ਚੱਲ ਸਕਦੇ ਹਾਂ। ਵੈਰੀ Tama National is going to spend billions of dollars on transport infrastructure. Where will the funds come from? Is it going to cost taxpayers more money? Well, the first thing is that we've got a big infrastructure problem in New Zealand. Whether or not it's economic infrastructure, like roads, or social infrastructure like hospitals. So there are a number of challenges that we have, and the way that we have been funding it in the past under Labor is all from taxpayer dollars. We think that there are different ways to fund infrastructure, and we've demonstrated that under John Key and Bill English. ਜੀ ਚਾਹੁੰਦੇ ਆ ਕਿ ਇੱਕ ਬਹੁਤ ਵੱਡੇ ਜਿਹੜੇ 13 ਮੇਜਰ ਰੋਡਸ ਜਿਹੜੀਆਂ ਉਹਨਾਂ ਦਾ ਇਨਫਰਾਸਟ੍ਰਕਚਰ ਉਹਨੂੰ ਰੈਡੀ ਕਰਕੇ, ਤਾਂ ਕਿ ਜਿਹੜੀ A to B ਜਾਣਾ ਆ ਜਿਹੜਾ ਆਪਣਾ ਉਹ ਜਿਹੜੀ ਆ ਸਾਡੀ ਐਫੀਸ਼ੀਐਂਸੀ ਆ ਉਹ ਵੱਧ ਸਕੇ। ਜਿਹੜੇ ਲੋਕਾਂ ਜਿਹੜੇ ਦੂਜੀ ਗੱਲ ਇਹ ਆ ਵੀ ਇਹਨਾਂ ਨੇ ਜਿਹੜੀ ਪੁਰਾਣੇ ਹੀ ਗਵਰਨਮੈਂਟ ਦੇ ਜਿਹੜੇ ਬਣਾਏ ਹੋਏ ਜਿਹੜੇ ਪੈਸੇ ਹਲੇ ਉਹਨਾਂ ਖਰਚੇ ਨਹੀਂ, ਤੇ ਜਿਹੜੇ ਪੋਰਟ ਹੋਲ ਕਹਿੰਦੇ ਆ ਉਹਨਾਂ ਚੋਂ ਕੱਢ ਕੇ ਪੈਸਾ ਇਹਨਾਂ ਨੇ ਰੀਡਾਇਰੈਕਟ ਕਰਕੇ ਜਿਹੜੇ ਨੈਸੈਸਰੀ ਚੀਜ਼ਾਂ ਪਹਿਲਾਂ ਉਹਨੂੰ ਦੇਣਾ, ਬਾਕੀ ਜਿਹੜੇ ਉੱਤੇ ਜਿਹੜੇ ਐਕਸਟਰਾ ਖਰਚ ਨੇ ਉਹ ਵੀ ਹੈਗੇ ਆ। ਟਾਈਮ ਇੱਥੇ ਲਾਡੀ ਕਿਸੇ ਕੋਲ ਨਹੀਂ ਜੀ। ਟਾਈਮ ਜਿਹੜਾ ਦੇਣਾ ਬਹੁਤ ਜ਼ਰੂਰੀ, ਕਿਉਂਕਿ ਇਹ ਚੀਜ਼ਾਂ ਵੀ ਜ਼ਰੂਰੀ ਨੇ। ਜਦੋਂ ਆਪਾਂ ਕਹਿੰਦੇ ਆ ਕਿ ਆਪਾਂ ਸੱਭਿਆਚਾਰਕ ਤੇ ਬਾਕੀ ਕਈ ਤਰ੍ਹਾਂ ਜਾ ਕੇ ਜਦੋਂ ਜੇ ਆਪਣੀਆਂ ਪਾਲਿਸੀਆਂ ਹੀ ਜਿਹਨਾਂ ਦਾ ਆਪਾਂ ਸਫ਼ਰ ਕਰ ਰਹੇ ਹਾਂ ਹੁਣ ਆਪਾਂ ਨੂੰ ਦਿਖ ਰਿਹਾ, ਉਹਦੇ ਹੀ ਕਰਕੇ ਇਹ ਜ਼ਰੂਰੀ ਵੀ ਆ ਕਿ ਆਪਾਂ ਨੂੰ ਟਾਈਮ ਕੱਢ ਕੇ ਇਹ 'ਚ ਲਾਉਣਾ ਪੈਂਦਾ। ਕਈ ਵਾਰੀ ਆਉਂਦੀ ਆ ਖਿੱਚ ਕਿ ਕਿੱਦਾਂ ਵੀ ਜੇ ਆਪਾਂ ਵੀ ਪਿਛਾਂਹ ਹੋ ਗਏ, ਜੇ ਸਾਰੇ ਹੌਲੀ ਹੌਲੀ ਪਿਛਾਂਹ ਹੋ ਗਏ ਤੇ ਫਿਰ ਆਪਾਂ ਲਗਾਮ ਜਿਹੜੀ ਆ ਉਹ ਇੱਦਾਂ ਦੇ ਰਾਜਨੀਤਿਕ ਦਲਾਂ ਨੂੰ ਦੇ ਸਕਦੇ। Do you think that if National comes into power, then they will be able to stop people moving to other countries or having more people from overseas so that we have enough workforce here in New Zealand to run these essential services? Well, Kamjit, I think that there are a couple of things going on. One is that people move in and out of New Zealand all the time. That's been happening for decades, actually centuries. People come and go from New Zealand, and actually that's okay. Yeah. Because people might go and 10 years later they might come back. I lived in New York and in Los Angeles, and then I came back to New Zealand because this is where I want to be. And other people might stay overseas. And some of your own whānau members would have come from overseas to stay in New Zealand. So you've got to get the right balance of skills, of aspiration, and of commitment to the country. Yeah. So that's the first thing. ਦੇਖੋ ਰੇਡੀਓ ਸਾਡੇ ਵਾਲਾ ਬਹੁਤ ਇੱਕ ਵਧੀਆ ਕੰਮ ਕਰ ਰਿਹਾ ਕਿ ਜਿਹੜਾ ਇਹ ਪ੍ਰਸ਼ਾਸਨ ਹਰ ਚੀਜ਼ ਜਿਹੜੀ ਇਨਫੋਰਮੇਸ਼ਨ ਲੋਕਾਂ ਤੱਕ ਪਹੁੰਚਾ ਰਿਹਾ। ਜੀ ਬਿਲਕੁਲ, ਤੁਹਾਡੀ ਇੱਕ ਇਹ ਫਰਜ਼ ਆ, ਪਰ ਬਾਕੀ ਲੋਕਾਂ ਦਾ ਜਿਹੜਾ ਫਰਜ਼ ਆ ਉਹ ਉਠੋ ਜੀ, ਬਿਲਕੁਲ ਵੋਟ ਪਾਓ, ਗਵਰਨਮੈਂਟ ਜਿਹੜੀ ਤੁਹਾਨੂੰ ਲੱਗਦਾ ਕਿ ਜਿਹਦੀਆਂ ਪਾਲਿਸੀਆਂ ਸਹੀ ਉਹ ਲੈ ਕੇ ਆਓ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬੀਆਂ ਦਾ ਹਰਮਨ ਪਿਆਰਾ ਰੇਡੀਓ ਸਾਡੇਆਲਾ ਤੇ ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਲਾਡੀ ਚੱਡਾ। ਤੇ ਦੋਸਤੋ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਇੱਕ ਖਾਸ ਮੁਲਾਕਾਤ। ਬੜੇ ਪਿਆਰੇ ਜਿਹੇ ਮਹਿਮਾਨ ਅੱਜ ਸਾਡੇ ਇਸ ਖਾਸ ਮੁਲਾਕਾਤ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਰੂਬਰੂ ਕਰਾਵਾਂਗੇ। ਤੇ ਜਿਹੜੀ ਨੈਸ਼ਨਲ ਪਾਰਟੀ ਹੈ, ਕਰੰਟਲੀ ਜਿਹੜੀ ਪਾਰਟੀ ਲੇਬਰ ਪਾਰਟੀ ਹੈ, ਉਹਦੇ ਨਾਲ ਇਸ ਵਾਰ ਮੈਦਾਨ ਦੇ ਵਿੱਚ ਹੈ ਤੇ ਲੋਕਾਂ ਵੱਲੋਂ ਹੁੰਗਾਰਾ ਦੇਣਾ ਲੋਕਾਂ ਨੇ ਦੇਣਾ, ਉਹ ਲੋਕਾਂ ਨੇ ਉਹਦਾ ਫੈਸਲਾ ਕਰਨਾ ਤੇ ਸਾਡਾ ਕੰਮ ਹੈ ਕਿ ਤੁਹਾਡੇ ਰੂਬਰੂ ਸ਼ਖਸੀਅਤਾਂ ਨੂੰ ਕਰਾਈਏ। ਤੇ ਸਾਡੇ ਨਾਲ ਸਾਡੇ ਪੰਜਾਬੀ ਭਾਈਚਾਰੇ ਦੇ ਸਿਰਕੱਢ ਸਾਡੇ ਵੱਡੇ ਭਰਾ ਸਰਦਾਰ ਜੁਝਾਰ ਸਿੰਘ ਰੰਧਾਵਾ ਟਾਮਾ ਪੋਟਾਕਾ ਅੱਜ ਸਾਡੇ ਨਾਲ ਨੇ। ਉਹਨਾਂ ਦਾ ਸਵਾਗਤ ਕਰਾਂਗੇ ਤੇ ਤੁਹਾਨੂੰ ਜੇਕਰ ਗਵਰਨਮੈਂਟ ਨੈਸ਼ਨਲ ਦੀ ਬਣਦੀ ਹੈ ਇਸ ਵਾਰ ਤਾਂ ਉਹਨਾਂ ਦੀ ਜਿਹੜੀ ਪਾਲਿਸੀਜ਼ ਹੈ ਉਹ ਵੀ ਤੁਹਾਨੂੰ ਦੱਸਾਂਗੇ ਕਿ ਕੀ ਪਾਲਿਸੀਜ਼ ਹੈ। ਪਹਿਲਾਂ ਰੰਧਾਵਾ ਸਾਹਿਬ ਦਾ ਆਪਾਂ ਸਵਾਗਤ ਕਰਾਂਗੇ। ਭਾਜੀ ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਇੱਕ ਖਾਸ ਮੁਲਾਕਾਤ ਰੇਡੀਓ ਸਾਡੇਆਲਾ ਤੇ ਜੀ। ਪਲੀਜ਼। ਸਤਿ ਸ੍ਰੀ ਅਕਾਲ ਜੀ। ਰੇਡੀਓ ਸਾਡੇਆਲਾ ਦੀ ਆਈ ਹੋਈ ਸਾਰੀ ਟੀਮ ਤੇ ਬਾਕੀ ਰੇਡੀਓ ਸਾਡੇਆਲੇ ਨੂੰ ਸੁਣ ਰਹੇ ਸਾਰੇ ਹੀ ਪੰਜਾਬੀ ਸਰੋਤਿਆਂ ਦਾ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਤੁਹਾਡਾ ਇਸ ਮੀਟਿੰਗ 'ਚ ਆਉਣ ਲਈ ਬਹੁਤ ਬਹੁਤ ਥੈਂਕ ਯੂ ਤੁਹਾਡਾ ਜੀ। ਮਿਹਰਬਾਨੀ।
Tama, hasn't been a long period of time since you have become the MP for Hamilton West. But is there any outcome that you have delivered so far? Well, thank you. I think the first outcome is that Hamilton West now has a strong voice in Parliament. For a couple of years, that voice went missing, in my view, and I've taken the opportunity to present Hamilton West as a distinct and unique electorate in the Parliament, and I've found that members of Parliament from all sides of the House, no matter what party they've come from, now know there is someone from Hamilton West in the House. ਰੰਧਾਵਾ ਸਾਹਿਬ, ਲੰਮਾ ਸਮਾਂ ਹੋ ਗਿਆ ਤੁਹਾਨੂੰ ਹੈਮਿਲਟਨ ਦੀ ਧਰਤੀ ਦੇ ਉੱਤੇ ਕਾਰੋਬਾਰ ਵੀ ਕਰ ਰਹੇ ਹੋ, ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਵੀ ਕਰ ਰਹੇ ਹੋ ਤੇ ਸੱਭਿਆਚਾਰਕ ਪ੍ਰੋਗਰਾਮਾਂ ਦੇ ਵਿੱਚ ਵੀ ਲੰਮੇ ਸਮੇਂ ਤੋਂ ਤੁਸੀਂ ਲੀਡ ਕਰਦੇ ਹੋ, ਹਿੱਸਾ ਲੈਂਦੇ ਹੋ ਤੇ ਆਪਣੇ ਭਾਈਚਾਰੇ ਨੂੰ ਨਾਲ ਲੈ ਕੇ ਚੱਲਦੇ ਹੋ। ਬੜੀ ਖੂਬੀ ਹੈ ਤੁਹਾਡੇ ਅੰਦਰ। ਬਟ ਇਹ ਰਾਜਨੀਤਿਕ ਪੱਖ ਦੇ ਉੱਤੇ ਕਿੰਨਾ ਸਮਾਂ ਹੋ ਗਿਆ? ਟਾਮਾ ਪੋਟਾਕਾ ਨੂੰ ਤੁਸੀਂ ਕਿੰਨੇ ਸਮੇਂ ਤੋਂ ਜਾਣਦੇ ਹੋ? ਨੈਸ਼ਨਲ ਪਾਰਟੀ ਦੇ ਨਾਲ ਕਿੰਨੇ ਸਮੇਂ ਤੋਂ ਵਿਚਰ ਰਹੇ ਹੋ ਤੁਸੀਂ? ਤੁਹਾਡੇ ਜਿਹੜੇ ਮਿਸਿਸ ਨੇ ਡਾਕਟਰ ਸਾਰਕੋ ਮੁਹੰਮਦ ਰੰਧਾਵਾ, ਉਹਨਾਂ ਦਾ ਵੀ ਵੱਡਾ ਨਾਮ ਹੈ ਵਾਇਕਾਟ ਓਰੀਜਨ ਦੇ ਵਿੱਚ। ਉਹਦੇ ਬਾਰੇ ਜ਼ਰੂਰ ਸਾਡੇ ਦਰਸ਼ਕਾਂ ਨੂੰ, ਸਾਡੇ ਸਰੋਤਿਆਂ ਨੂੰ ਨੈਸ਼ਨਲ ਪਾਰਟੀ ਬਾਰੇ ਤੇ ਆਪਣੇ ਪਰਿਵਾਰ ਬਾਰੇ ਜ਼ਰੂਰ ਦੱਸਦਾ ਚਲੋ ਜੀ ਪਲੀਜ਼। ਹਾਂਜੀ, ਮੇਰੇ ਖਿਆਲ ਸੇ ਮੈਨੂੰ ਤੇ ਸਾਰੇ ਹੀ ਲਾਡੀ ਆਲਮੋਸਟ ਪੰਜਾਬੀ ਕਮਿਊਨਿਟੀ 'ਚ ਤੇ ਜਾਣਦੇ ਹੀ ਨਾ, ਫਿਰ ਵੀ ਮੈਂ ਦੱਸਦਾ ਕਿ ਮੈਨੂੰ ਇੱਥੇ ਆਇਆ ਹੋਇਆ 25 ਸਾਲ ਹੋ ਚੁੱਕੇ ਨੇ ਜੀ, ਤੇ 23 ਸਾਲ ਤੋਂ ਮੈਂ ਆਪਣਾ JSR ਰੈਫ੍ਰਿਜਰੇਸ਼ਨ 에ਅਰ ਕੰਡੀਸ਼ਨਿੰਗ ਬਿਜ਼ਨਸ ਚਲਾ ਰਿਹਾ ਜੀ। ਮੇਰੇ ਮਿਸਿਸ ਜਿਹੜੇ ਡਾਕਟਰ ਰੰਧਾਵਾ ਨੇ, ਡਾਕਟਰ ਸਾਕੋ ਰੰਧਾਵਾ ਨੇ, ਉਹ ਕਾਇਰੋਪ੍ਰੈਕਟਰ ਨੇ। ਸਾਡਾ ਖੁਦ ਦਾ ਕਲੀਨਿਕ ਹੈਗਾ ਜੀ, ਹਿਲਕ ਰਿਸਪਾਂਡਰ ਸੈਂਟਰ। ਬੱਚੇ ਨੇ ਸਾਡੇ ਇੱਥੇ ਹੀ ਇਸ ਪੰਜਾਬੀ ਭਾਈਚਾਰੇ 'ਚ, ਬਾਕੀ ਨਿਊਜ਼ੀਲੈਂਡ ਦੇ ਭਾਈਚਾਰੇ 'ਚ ਅਸੀਂ ਕਾਫੀ ਚਿਰ ਤੋਂ ਵਿਚਰ ਰਹੇ ਹਾਂ। ਬਾਕੀ ਮੇਰੀ ਇਨਵੋਲਵਮੈਂਟ ਤੇ ਤੁਹਾਨੂੰ ਪਤਾ ਹੀ ਹੈ ਕਿ ਖੇਡ ਜਗਤ ਤੋਂ ਲੈ ਕੇ ਆਪਣੇ ਸੱਭਿਆਚਾਰਕ ਤੇ ਮੇਲਿਆਂ ਦੇ ਵਿੱਚ ਤੇ ਬਾਕੀ ਸਾਰਾ ਕਿ ਅਸੀਂ ਉਹਦੇ ਵਿੱਚ ਸਾਡੀ ਇੱਕ ਜਿਹਨੂੰ ਕਹਿੰਦੇ ਵੀ ਇੱਕ ਮੈਨੂੰ ਖੁਦ ਦਾ ਇੱਕ ਚਾਅ ਆ, ਉਹ ਮੈਂ ਜ਼ਰੂਰ ਪੂਰਾ ਕਰਦਾ ਨਾਲ ਲਾ ਕੇ। ਜਿੱਦਾਂ ਇਹ 'ਚ ਹੁੰਦਾ ਕਿ ਮੈਨੂੰ ਆਪਣੇ ਪੰਜਾਬੀ ਭਾਈਚਾਰੇ ਦੇ ਜਿਹੜੇ ਬੱਚੇ ਨੇ, ਜਿਹੜੀ ਅਗਲੀ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ, ਉਹਦੇ ਲਈ ਕੁਛ ਕਰੀਏ ਤੇ ਉਹਦੇ ਜਿਹਨੂੰ ਕਰਨ ਦੇ ਵਿੱਚ ਹੀ ਜਿਹਦਾ ਅਸੀਂ ਆਪਣਾ ਚਾਅ ਵੀ ਪੂਰਾ ਕਰ ਲੈਂਦੇ ਤੇ ਨਾਲ ਉਹਨਾਂ ਨੂੰ ਇੱਕ ਮੌਕਾ ਜ਼ਰੂਰ ਦਿੰਦੇ ਹਾਂ ਜੀ। ਤੇ ਜਿਹੜਾ ਨੈਸ਼ਨਲ ਪਾਰਟੀ ਦਾ ਜਿਹੜਾ ਤੁਸੀਂ ਕਿਹਾ ਜੀ, ਨੈਸ਼ਨਲ ਪਾਰਟੀ 'ਚ ਦੇਖੋ ਜੀ, ਮੇਰੇ ਐਕਟਿੰਗ ਮੇਰੇ ਮਿਸਿਸ ਜਿਹੜੇ ਨੇ ਉਹ ਐਟ ਦ ਮੋਮੈਂਟ ਐਕਟਿੰਗ ਚੇਅਰ ਨੇ ਹੈਮਿਲਟਨ ਈਸਟ ਨੈਸ਼ਨਲ ਪਾਰਟੀ ਹੈਮਿਲਟਨ ਈਸਟ ਦੇ। ਅੱਛਾ ਜੀ, ਠੀਕ ਹੈ ਜੀ। ਤੇ ਇੰਡੋਨੈਟ ਦੇ ਵੀ ਉਹ ਹੈਗੇ ਜੀ CNI ਸੈਂਟਰਲ ਨੌਰਥ ਆਇਲੈਂਡ ਦੇ ਚੇਅਰ ਨੇ, ਜਿਹੜੀ ਕਿ 11 ਟੈਰੀਟਰੀਆਂ ਉਹਨਾਂ ਦੇ ਥੱਲੇ ਜੀ। ਇੰਡੋਨੈਟ ਜਿਹੜੀ ਇੱਕ ਡਿਵੀਜ਼ਨ ਹੈ ਜਿਹੜੀ ਨੈਸ਼ਨਲ ਪਾਰਟੀ ਦੇ ਵਿੱਚ ਇੰਡੀਅਨਸ ਐਂਡ ਨਿਊਜ਼ੀਲੈਂਡ ਇੰਡੀਅਨਸ ਐਂਡ ਨੈਸ਼ਨਲ ਪਾਰਟੀ ਦੇ ਨੂੰ ਕਰਦੀ ਹੈ, ਮੈਨੇਜਰ ਕਰਦੀ ਹੈ। ਠੀਕ ਹੈ ਜੀ। ਉਹਦੇ ਵਿੱਚ ਹੀ ਮੈਂ ਇਨਵੋਲਵਡ ਹਾਂ ਜੀ। ਤੇ ਮੈਂ ਹੈਮਿਲਟਨ ਈਸਟ ਦੀ ਐਗਜ਼ੈਕਟਿਵ ਕਮੇਟੀ 'ਚ ਵੀ ਕਾਫੀ ਸਮੇਂ ਤੋਂ ਵਿਚਰ ਰਿਹਾ ਤੇ ਉਹਨਾਂ ਦੇ ਹੀ ਜਿਹੜਾ ਕੋਈ ਨਵਾਂ MP ਆਉਂਦਾ ਉਹਦੇ ਸਿਲੈਕਸ਼ਨ ਪੈਨਲ ਤੇ ਅਸੀਂ ਦੋਵੇਂ ਮੀਆਂ ਬੀਬੀ ਉਹਦੇ 'ਚ ਹੈਗੇ ਹਾਂ। ਠੀਕ ਹੈ ਜੀ। ਤੇ ਜਿੱਦਾਂ ਜਿਹੜਾ ਰਾਇਨ, ਜਿੱਦਾਂ ਹੈਮਿਲਟਨ ਪਹਿਲਾਂ ਆਪਾਂ ਕੀਤੀ ਸੀ ਕੱਲ, ਉਹਨਾਂ ਨੂੰ ਜਿਹੜੇ ਸਿਲੈਕਸ਼ਨ ਪੈਨਲ ਦੇ ਵਿੱਚ ਵੀ ਅਸੀਂ ਉਹਦੇ 'ਚ ਇਨਵੋਲਵਡ ਸੀ। ਤੁਹਾਡੇ ਦੋਨਾਂ ਦਾ ਹੱਥ ਹੈ। ਰਾਇਨ ਹੈਮਿਲਟਨ ਨੂੰ ਆਪਾਂ ਖੁੱਲੇ ਸ਼ਬਦਾਂ 'ਚ ਕਹਿ ਸਕਦੇ ਕਿ ਟਿਕਟ ਦਿਵਾਉਣ ਦੇ ਵਿੱਚ ਤੁਹਾਡਾ ਹੱਥ ਹੈ ਕਿ ਤੁਹਾਡੀ ਜਿਹੜੀ ਸੀਗੀ ਉੱਥੇ ਸਾਈਨ ਤੁਹਾਡੇ ਹੋਏ, ਤੁਹਾਡੇ ਮਿਸਿਸ ਨੇ ਕਿਹਾ ਜਾਂ ਤੁਸੀਂ ਉਹਨਾਂ ਨੂੰ ਪੁਰਾਣੇ ਜਾਣਦੇ ਸੀਗੇ, ਕਾਉਂਸਲਰ ਵੀ ਨੇ ਇਸ ਵਕਤ ਉਹ। ਹਾਂਜੀ। ਤੇ ਦੇਖੋ ਜਾਣਦੇ ਵੀ ਕਰਕੇ ਬਾਕੀ ਚਲੋ ਸਾਡਾ ਵੀ ਵੋਟ ਸੀ, ਪਰ ਬਾਕੀ ਚਲੋ ਹੋਰ ਵੀ ਲੋਕ ਸਾਡੇ ਨਾਲ ਇਨਵੋਲਵਡ ਸੀ ਜਿਹੜੇ ਉਹਨੂੰ ਸਿਲੈਕਸ਼ਨ, ਪਰ ਅਹਿਮ ਭੂਮਿਕਾ ਤੁਹਾਡੇ ਦੋਨਾਂ ਦੀ ਸੀ। ਹਾਂਜੀ। ਤੇ ਬਾਕੀ ਇਹ ਹੈ ਕਿ ਇਹ ਚੀਜ਼ਾਂ ਨੂੰ ਇਨਵੋਲਵਮੈਂਟ ਜਿਹੜਾ ਟਾਈਮ ਦੇਣਾ, ਟਾਈਮ ਇੱਥੇ ਲਾਡੀ ਕਿਸੇ ਕੋਲ ਨਹੀਂ ਜੀ। ਟਾਈਮ ਜਿਹੜਾ ਦੇਣਾ ਬਹੁਤ ਜ਼ਰੂਰੀ, ਕਿਉਂਕਿ ਇਹ ਚੀਜ਼ਾਂ ਵੀ ਜ਼ਰੂਰੀ ਨੇ। ਜਦੋਂ ਆਪਾਂ ਕਹਿੰਦੇ ਹਾਂ ਕਿ ਆਪਾਂ ਸੱਭਿਆਚਾਰਕ ਤੇ ਬਾਕੀ ਕਈ ਤਰ੍ਹਾਂ ਜਾ ਕੇ ਜਦੋਂ ਜੇ ਆਪਣੀਆਂ ਪਾਲਿਸੀਆਂ ਹੀ ਜਿਹਨਾਂ ਦਾ ਆਪਾਂ ਸਫ਼ਰ ਕਰ ਰਹੇ ਹਾਂ, ਹੁਣ ਆਪਾਂ ਨੂੰ ਦਿਖ ਰਿਹਾ, ਉਹਦੇ ਹੀ ਕਰਕੇ ਇਹ ਜ਼ਰੂਰੀ ਵੀ ਆ ਕਿ ਆਪਾਂ ਨੂੰ ਟਾਈਮ ਕੱਢ ਕੇ ਇਹ 'ਚ ਲਾਉਣਾ ਪੈਂਦਾ। ਕਈ ਵਾਰੀ ਆਉਂਦੀ ਆ ਖਿੱਚ ਕਿ ਕਿੱਦਾਂ ਵੀ, ਜੇ ਆਪਾਂ ਵੀ ਪਿਛਾਂਹ ਹੋ ਗਏ, ਜੇ ਸਾਰੇ ਹੌਲੀ ਹੌਲੀ ਪਿਛਾਂਹ ਹੋ ਗਏ ਤੇ ਫਿਰ ਆਪਾਂ ਲਗਾਮ ਜਿਹੜੀ ਆ ਉਹ ਇੱਦਾਂ ਦੇ ਰਾਜਨੀਤਿਕ ਦਲਾਂ ਨੂੰ ਦੇ ਸਕਦੇ ਜਿਹੜੇ ਕਿ MP ਸਾਹਿਬ ਨੂੰ ਕਿੰਨੇ ਵਕਤ ਤੋਂ ਜਾਣਦੇ ਨੂੰ? ਦੇਖੋ ਜੀ 1.5 ਸਾਲ ਹੋਇਆ ਨੈਸ਼ਨਲ ਪਾਰਟੀ 'ਚ, ਠੀਕ ਹੈ ਨਾ। ਉਦੋਂ ਤੋਂ ਜ਼ਿਆਦਾ ਜਾਣਨ ਲੱਗਾ, ਪਹਿਲਾਂ ਥੋੜ੍ਹਾ ਜਿਹਾ ਇਹਦੇ ਬਾਰੇ ਜਾਣਦਾ ਸੀ, ਠੀਕ ਹੈ ਜੀ। ਤੇ ਜਦੋਂ ਦੇ ਨੈਸ਼ਨਲ ਪਾਰਟੀ ਨਾਲ ਇਨਵੋਲਵਡ, ਜਦੋਂ ਉਹਨਾਂ ਨੇ ਆਪਣਾ ਇਲੈਕਸ਼ਨ ਲੜੀ ਆਪਣੇ ਉਹ ਹੈਮਿਲਟਨ ਵੈਸਟ ਤੋਂ MP ਲਈ, ਉਦੋਂ ਤੋਂ ਜ਼ਿਆਦਾ ਜਾਣਨਾ। ਇਹਨਾਂ ਦੇ ਨਾਲ ਕੈਂਪੇਨ ਕੀਤੀ ਆ, ਕ੍ਰਿਸਟਫਾ ਲਕਸਨ ਦੇ ਨਾਲ ਜਾ ਕੇ ਇਹਨਾਂ ਦੀ ਮਦਦ ਵੀ ਕੀਤੀ ਉਸ ਇਲਾਕੇ 'ਚ। ਤੁਹਾਡੀ ਮਦਦ ਨੇ ਰੰਗ ਵੀ ਦਿਖਾਇਆ ਕਿ ਟਾਮਾ ਪੋਟਾਕਾ ਨੂੰ ਪਹਿਲੀ ਵਾਰੀ ਜਿੱਤ ਹਾਸਲ ਹੋਈ। ਉਹਨਾਂ ਨੇ ਵੱਡੇ ਦਿਗਜ ਨੇਤਾ ਲੇਬਰ ਪਾਰਟੀ ਦੇ ਨੇਤਾ ਨੂੰ ਹਰਾਤਾ ਤੇ ਜਿਹੜੇ ਫੋਰਮਰ ਆਪਾਂ ਕਹਿ ਸਕਦੇ ਕਿ ਮੈਂਬਰ ਆਫ ਪਾਰਲੀਮੈਂਟ ਸੀਗੇ ਗੌਰਵ ਸ਼ਰਮਾ, ਉਹਨਾਂ ਨੂੰ ਵੀ ਹਰਾਇਆ ਇਹਨਾਂ ਨੇ ਤੇ ਵੱਡੀ ਜਿੱਤ ਨੈਸ਼ਨਲ ਪਾਰਟੀ ਦੀ ਜਿਹੜੀ ਜਿੱਤ ਹੈ ਉਹ ਝੋਲੀ 'ਚ ਪਾਈ ਇਹਨਾਂ ਨੇ। ਹਾਂਜੀ। ਤੇ ਉਹ 'ਚੋਂ ਅਸੀਂ ਉਮੀਦ ਕਰ ਰਹੇ ਹਾਂ ਕਿ ਟਾਮਾ ਪੋਟਾਕਾ ਤੋਂ ਕਿ ਸਾਡੀ ਕਮਿਊਨਿਟੀ ਲਈ ਜਿਹੜੀ ਕਿ ਹੈਮਿਲਟਨ ਵੈਸਟ ਦੇ ਵਿੱਚ ਹੈ ਕਿ ਉਹਦੇ 'ਚ ਵੀ ਪੂਰਾ ਆਪਣਾ ਪੁਰਜੋਗ ਇਹ ਆਪਣਾ ਸਹਿਯੋਗ ਦੇਣਗੇ, ਜੋ ਵੀ ਇਹਨਾਂ ਦੀ ਮਦਦ ਕਰ ਸਕਦੇ ਹੋਏ ਤੇ ਕਰਨਗੇ ਜੀ। Tama, what is National going to do for crime prevention? Because people are deeply concerned for not feeling safe.
There are ram raids happening almost every day, and according to people's feedback, government is incredibly soft on crime and not supporting victims sufficiently. If National comes into power, do you think there will be serious consequences on offenders? Yes. So National has a vision to create a safe, prosperous and successful New Zealand. And you can't have a safe, prosperous and successful country if you don't get on top of law and order issues. So it's really important for us, if we're in government and if we're not in government, that people feel safe. And today, many people do not feel safe. It doesn't matter if you're a young person going to school or an elderly person going down to the shop or a retail or dairy owner. I visited a man called Ash, who runs the Flagstaff Super Value last night. And we had to talk about the amount of times he has been the subject or the victim of an aggravated robbery or a ram raid, and it's very, very sad. So we have a number of things that we think can help start moving the dial on law and order issues. One of them is looking at young serious offenders and making sure that we don't give up on them, but we don't let them carry on with the ram raid and the aggravated robbery behaviour. So we have something called military academies that we will send these young people who are perpetrators, who are offenders, to help them get their life back on track. Because right now their lives are not on track. They're actually making it really difficult for other people. The second thing that we've looked at is how we engage more effectively with gangs. And in places like Waikato, there are more gang members than police officers. So we don't think that that's the right mix or that's the right balance. And we think that we need to engage with gangs in a manner that the violence that comes out of gangs and the misery that's perpetrated in gangs is reduced and ultimately eliminated. The third thing that we've been thinking about and we've made an announcement around is sentencing. And the sentencing of criminals sometimes means that they do not go to jail for crimes that they have committed, or they don't have to face proper consequences. So we are going to give some guidelines around sentencing. That means you can only discount up to 40% of a sentence. You can't discount the whole lot. Now those are little steps that we think we need to take, dials that we need to move in order to get law and order back on track. And it's not one solution. There's not one thing you can do. You have to do many different things in order to make it work for everybody. Not only in law and order, but also in crime and health and education and other things as well. So that's the view. That's where the National Party are coming from today. ਰੰਧਾਵਾ ਸਾਹਿਬ, ਤੁਸੀਂ ਲੰਮੇ ਸਮੇਂ ਤੋਂ ਨੈਸ਼ਨਲ ਪਾਰਟੀ ਦੇ ਵਿੱਚ ਵੱਡੇ ਪੱਧਰ ਤੇ ਕੰਮ ਕਰ ਰਹੇ ਹੋ, ਤੁਹਾਡਾ ਨਾਮ ਬੜਾ ਨੈਸ਼ਨਲ ਪਾਰਟੀ। ਕੀ ਤੁਹਾਡੇ ਧਿਆਨ ਦੇ ਵਿੱਚ ਲਿਆਇਆ ਗਿਆ ਕਿ ਨੈਸ਼ਨਲ ਪਾਰਟੀ ਦੀ ਜੇ 2023 ਦੇ ਵਿੱਚ ਸਰਕਾਰ ਬਣ ਜਾਂਦੀ ਹੈ, ਕੀ ਨੈਸ਼ਨਲ ਪਾਰਟੀ ਦਾਅਵਾ ਕਰ ਰਹੀ ਹੈ, ਨੈਸ਼ਨਲ ਪਾਰਟੀ ਨੇ ਆਪਣੇ ਰੈਜ਼ੋਲੂਸ਼ਨ ਦੇ ਵਿੱਚ ਏਜੰਡਾ ਦੇ ਵਿੱਚ ਪਾਇਆ ਕਿ ਜਿਹੜਾ ਇਨਫਰਾਸਟ੍ਰਕਚਰ ਆਫ ਰੋਡਸ ਜਾਂ ਮੈਡੀਕਲ ਇਨਫਰਾਸਟ੍ਰਕਚਰ ਹੈ ਉਹਦੇ ਬਾਰੇ ਕੋਈ ਵੱਡੀ ਮਾਤਰਾ ਦੇ ਵਿੱਚ ਪੈਸਾ ਖਰਚਿਆ ਜਾਏਗਾ ਜੇ ਸਰਕਾਰ ਬਣਦੀ ਹੈ ਤਾਂ? ਕੀ ਤੁਹਾਨੂੰ ਪਤਾ ਇਹਦੇ ਬਾਰੇ? ਹਾਂਜੀ, ਡੈਫੀਨਿਟਲੀ ਜੀ। ਇਹਨਾਂ ਨੇ ਹੁਣ ਦੇਖੋ ਜਿਹੜੀ ਇਨਫਰਾਸਟ੍ਰਕਚਰ ਦੀ ਬਹੁਤ ਵੱਡਾ ਇੱਕ ਬਿੱਲ ਜਿਹੜਾ ਲਿਆਉਣਾ ਚਾਹੁੰਦੇ ਨੇ, ਇਹਨਾਂ ਦੀ ਪਾਲਿਸੀ ਦੇਖੋ ਜੀ, ਚਾਹੁੰਦੇ ਆ ਕਿ ਇੱਕ ਬਹੁਤ ਵੱਡੇ ਜਿਹੜੇ 13 ਮੇਜਰ ਰੋਡਸ ਜਿਹੜੀਆਂ ਉਹਨਾਂ ਦਾ ਇਨਫਰਾਸਟ੍ਰਕਚਰ ਉਹਨੂੰ ਰੈਡੀ ਕਰਕੇ, ਤਾਂ ਕਿ ਜਿਹੜੀ A to B ਜਾਣਾ ਆ ਜਿਹੜਾ ਆਪਣਾ ਉਹ ਜਿਹੜੀ ਆ ਸਾਡੀ ਐਫੀਸ਼ੀਐਂਸੀ ਆ ਉਹ ਵੱਧ ਸਕੇ। ਜਿਹੜੇ ਲੋਕਾਂ ਜਿਹੜੇ ਦੂਜੀ ਗੱਲ ਇਹ ਆ ਵੀ ਇਹਨਾਂ ਨੇ ਜਿਹੜੀ ਪੁਰਾਣੇ ਹੀ ਗਵਰਨਮੈਂਟ ਦੇ ਜਿਹੜੇ ਬਣਾਏ ਹੋਏ ਜਿਹੜੇ ਪੈਸੇ ਹਲੇ ਉਹਨਾਂ ਖਰਚੇ ਨਹੀਂ, ਤੇ ਜਿਹੜੇ ਪੋਟ ਹੋਲ ਕਹਿੰਦੇ ਆ ਉਹਨਾਂ ਚੋਂ ਕੱਢ ਕੇ ਪੈਸਾ ਇਹਨਾਂ ਨੇ ਰੀਡਾਇਰੈਕਟ ਕਰਕੇ ਜਿਹੜੇ ਨੈਸੈਸਰੀ ਚੀਜ਼ਾਂ ਪਹਿਲਾਂ ਉਹਨੂੰ ਦੇਣਾ, ਬਾਕੀ ਜਿਹੜੇ ਉੱਤੇ ਜਿਹੜੇ ਐਕਸਟਰਾ ਖਰਚੇ ਨੇ ਉਹ ਵੀ ਹੈਗੇ ਆ ਜੀ। ਠੀਕ ਹੈ ਜੀ। ਇਨਫਰਾਸਟ੍ਰਕਚਰ ਵੀ ਬਹੁਤ ਜ਼ਰੂਰੀ ਆ, ਜਿਹਦਾ ਲਾਡੀ ਸਾਨੂੰ ਪਤਾ ਕਿ ਆਪਾਂ ਜੇ ਆਪਣੀ ਖਾਸ ਕਰਕੇ ਜੇ ਟਰੱਕਿੰਗ ਆ ਜਾਂ ਟਰਾਂਸਪੋਰਟ ਆ, ਜੇ ਉਹ ਤੋਂ ਬਿਨਾਂ ਕੰਟਰੀ ਖੜ ਸਕਦਾ ਉਹ ਜ਼ਰੂਰੀ ਹੈ। ਜਿੰਨੀ ਛੇਤੀ ਜਿੰਨੀ ਐਫੀਸ਼ੀਐਂਟੀ ਉਹ ਹੋਊਗੀ ਓਬਵੀਅਸਲੀ ਉਹ ਰਹੇਗਾ। ਦੂਜੀ ਗੱਲ ਜਿਹੜੀ ਮੇਰੇ ਸੁਣ ਚ ਆਈ ਹੈ ਕਿ ਇਹਨਾਂ ਨੇ ਇੱਦਾਂ ਵੀ ਕੀਤਾ ਹੈ ਕਿ ਇਹਨਾਂ ਨੇ ਟੋਲ ਲਾਉਣੀ ਆ, ਜਿੱਦਾਂ ਕਿ ਟਰੰਗੇ ਹੈਗੀ ਜਾਂ ਠੀਕ ਹੈ। ਇਹਦਾ ਮਤਲਬ ਇਹ ਆ ਵੀ ਜਿਹੜੀ ਲੋਕਲ ਆਪਣੇ ਤੇ ਜਿਹੜਾ ਆਪਾਂ ਸੋਚਦੇ ਹਾਂ ਵੀ ਯਾਰ ਇਹਨਾਂ ਨੇ ਇਨਫਰਾਸਟ੍ਰਕਚਰ ਤੇ ਇੰਨੇ ਬਿਲੀਅਨ ਦਾ ਪਾਸ ਕਰਤਾ, ਹੁਣ ਇਹ ਸਾਡੀ ਜੇਬ ਚੋਂ ਨਿਕਲਣੇ ਆ, ਉਹ ਸਾਡੀ ਜੇਬ ਚੋਂ ਵੀ ਬਹੁਤ ਘੱਟ ਫਰਕ ਪਊਗਾ ਕਿਉਂਕਿ ਟੋਲ ਆਪਣੇ ਆਪ ਨੂੰ ਪੇ ਆਫ ਕਰੂਗਾ। ਜਿੱਦਾਂ ਕਿ ਹਾਰਬਰ ਬ੍ਰਿਜ ਪੇ ਆਫ ਹੋ ਗਿਆ ਸਾਰਾ ਕੁਝ, ਉਹ ਇਸੇ ਤਰ੍ਹਾਂ ਹੀ ਇਹੋ ਜਿਹੀਆਂ ਪਾਲਿਸੀਆਂ ਜਿਹੜੀਆਂ ਜਦੋਂ ਲਿਆਉਣੀਆਂ ਵੀ ਬਹੁਤ ਜ਼ਰੂਰੀ ਹੁੰਦੀਆਂ,
ਪਰ ਇਹ ਵੀ ਧਿਆਨ ਰੱਖਣਾ ਪੈਂਦਾ ਵੀ ਸਾਡੀ ਜੇਬ 'ਚ ਜਿਹੜੀ ਪਬਲਿਕ ਅੱਗੇ ਹੀ ਖਾਲੀ ਹੁੰਦੀ ਜਾ ਰਹੀ ਉਹਨਾਂ 'ਚੋਂ ਕਿੰਨੇ ਕੁ ਪੈਸੇ ਬਾਹਰ ਕੱਢਣੇ। ਦੂਜੀ ਗੱਲ ਇਹ ਆ ਜਿਹੜੇ ਸਾਡੇ ਬੱਚਿਆਂ ਨੂੰ ਜਿਹੜਾ ਨਹੀਂ ਮੌਕਾ ਮਿਲ ਰਿਹਾ ਸੀ ਇੱਥੇ ਜੀ ਬਿਲਕੁਲ, ਹੁਣ ਜਿੱਦਾਂ ਮੈਡੀਕਲ ਸਕੂਲ ਇੰਨੇ ਚਿਰ ਜਿਹਨੂੰ ਨੈਸ਼ਨਲ ਲਾਸਟ ਟਾਈਮ ਸੀ, ਮੈਨੂੰ ਹਾਲੇ ਵੀ ਚੇਤਾ ਕਿ ਉਦੋਂ ਇਹ ਅਸੀਂ ਪਾਸ ਕਰਕੇ ਇਹ ਉਦੋਂ ਰੋਟੋਟੋਨਾ ਸਕੂਲ ਜਿਹੜਾ ਹੈ ਆਪਣਾ ਉਹਦੇ ਵਿੱਚ ਇਹਨਾਂ ਨੇ ਦੱਸਿਆ ਸੀ ਕਿ ਇਹਨਾਂ ਨੇ ਪ੍ਰਪੋਜ਼ ਕੀਤਾ ਸੀ ਕਿ ਉੱਥੇ ਮੈਡੀਕਲ ਸਕੂਲ ਨਾਲ ਬਣਨਾ ਚਾਹੀਦਾ। ਜੀ ਬਿਲਕੁਲ। ਜੇ ਉਦੋਂ ਉਹਨਾਂ ਨੇ ਆ ਕੇ ਆਪਣੀ ਪ੍ਰਾਇੋਰਟੀ ਚੇਂਜ ਕਰ, ਜਦੋਂ ਲੇਬਰ ਗਵਰਨਮੈਂਟ ਆਈ ਉਹਨਾਂ ਨੇ ਆਪਣੀ ਪ੍ਰਾਇੋਰਟੀ ਚੇਂਜ ਕਰਤੀ, ਉਹ ਪੈਸਾ ਕਿਤੇ ਹੋਰ ਯੂਜ਼ ਕਰ ਲਿਆ। ਠੀਕ ਹੈ ਜੀ, ਸੇਮ ਪੈਸਾ। ਹਾਂਜੀ, ਹੁਣ ਉਹਦਾ ਨਤੀਜਾ ਤੁਹਾਨੂੰ ਦਿਖ ਰਿਹਾ। ਬਿਲਕੁਲ ਜੀ। ਠੀਕ ਹੈ ਜੀ, ਬੱਚਾ ਕਿਸੇ ਬੰਨੇ ਆਰੇ ਨਹੀਂ ਲੱਗਾ ਕੋਈ। ਹੁਣ ਜੇ ਸਾਡੇ ਬੱਚੇ ਜਿਹੜੇ ਐਕਚੁਅਲੀ ਪੜ੍ਹਨ ਵਾਲੇ ਆ ਉਹਨਾਂ ਪੜ੍ਹੀ ਜਾਣਾ, ਉਹ ਫਿਰ ਕਿ ਦੂਜੇ ਮੁਲਕਾਂ ਚਲ ਗਏ। ਆਪਾਂ ਕਹਿ ਸਕਦੇ ਕਿ 6 ਸਾਲ ਤੋਂ ਆਪਾਂ ਸਫ਼ਰ ਕਰਦੇ ਆ ਰਹੇ ਹਾਂ। ਹਾਂਜੀ, ਤੇ ਜਿਹੜੇ ਬੱਚੇ ਹੁਣ ਜਿਹੜੇ ਰੈਡੀ ਸੀ ਉਦੋਂ ਪੜ੍ਹਨ ਲਈ ਮੈਡੀਕਲ ਜਾਂ ਕੁਝ, ਉਹ ਹੋ ਸਕਦਾ ਸੀ ਨਾ ਆਪਣੇ ਕੰਟਰੀ 'ਚ ਹੀ ਰਹਿੰਦੇ। ਹੁਣ ਜਿਹੜਾ ਇੱਕ ਵਾਰੀ ਤੁਹਾਨੂੰ ਪਤਾ ਕਿ ਇੱਥੋਂ ਇਸ ਸਿਸਟਮ 'ਚੋਂ ਨਿਕਲ ਗਿਆ, ਬਾਹਰ ਜਾ ਕੇ ਪੜ੍ਹ ਲਿਆ, ਉਹ ਉੱਥੇ ਹੀ ਸੈਟਲ ਹੋ ਜਾਂਦਾ, ਉੱਥੇ ਹੀ ਜੌਬ ਮਿਲ ਜਾਂਦੀ ਆ, ਫਿਰ ਗਾਂ ਉਹਨਾਂ ਦਾ ਸਾਰਾ ਕਾਰੋਬਾਰ ਜਾਂ ਪਰਿਵਾਰ ਉੱਥੇ ਹੀ ਵਸਣਾ ਸ਼ੁਰੂ ਹੋ ਜਾਂਦਾ। ਫਿਰ ਅਸੀਂ ਇੱਕ ਬਹੁਤ ਵਧੀਆ ਪਨੀਰੀ ਤਿਆਰ ਕਰਕੇ ਕਿਸੇ ਹੋਰ ਨੂੰ ਦੇ ਦਿੱਤੀ। ਤੇ ਇਹ ਬਹੁਤ ਨੈਸੈਸਿਟੀ ਸੀ। ਇਹ ਮੇਰੇ ਇੱਕ ਫੇਵਰਿਟ ਜਿਹਨੂੰ ਕਹਿੰਦੇ ਵੀ ਪਾਲਿਸੀ ਆ ਕਿ ਐਜੂਕੇਸ਼ਨ ਵਾਲੇ ਪਾਸੇ ਵੀ ਇਹ ਜ਼ਰੂਰੀ ਆ। ਠੀਕ ਹੈ ਜੀ। ਇਹ ਹੁਣ ਜਿਹੜਾ ਮੈਡੀਕਲ ਸਕੂਲ ਪਾਸ ਹੋਇਆ ਆ ਵਾਈਕਾਟੋ ਦੇ ਵਿੱਚ, ਵਾਈਕਾਟੋ ਯੂਨੀਵਰਸਿਟੀ ਦੇ ਵਿੱਚ ਪਾਸ ਹੋ ਗਿਆ ਆ, ਉਹ 120 ਸੀਟਾਂ ਦਾ ਕਾਲਜ ਕਰਤਾ ਇਹਨਾਂ ਨੇ। ਠੀਕ ਹੈ, ਫਿਰ ਨਾਲ 20 ਸੀਟਾਂ ਨੇ ਆਪਣੇ 50 ਸੀਟਾਂ ਇਹਨਾਂ ਨੇ ਟਾਗੋ ਨੂੰ ਦੇ ਦਿੱਤੀਆਂ, 50 ਆਕਲੈਂਡ ਨੂੰ। ਇਹਦਾ ਮਤਲਬ 220 ਸੀਟਾਂ ਜਿਹੜੀਆਂ ਨਿਊਜ਼ੀਲੈਂਡ ਦੇ ਵਿੱਚ ਹੀ ਇਹ ਬੱਚੇ ਜਿਹੜੇ ਡਾਕਟਰ ਬਣਨਗੇ। ਦੂਜੀ ਗੱਲ ਇਹਨਾਂ ਨੇ ਕੀਤਾ ਕਿ ਇਹਨੂੰ ਫਾਸਟ ਟਰੈਕ ਕਰਕੇ ਕਿ 6 ਸਾਲਾਂ ਦੀ ਡਿਗਰੀ ਨੂੰ 4 ਸਾਲਾਂ 'ਚ ਲੈ ਆਏ ਨੇ। ਅੱਛਾ ਜੀ। ਠੀਕ ਹੈ, ਉਹਦੇ ਨਾਲ ਇਹ 2 ਸਾਲ ਘਟਾਤੇ। ਹਾਂਜੀ, 2 ਸਾਲ ਘਟਾ ਕੇ ਤੇ ਉਹਨੂੰ 4 ਸਾਲਾਂ 'ਚ ਡਾਕਟਰ ਬਣਾ ਕੇ, ਤਾਂ ਕਿ ਇਹ ਡਾਕਟਰ ਉਦੋਂ ਜਿਹੜੇ 4 ਸਾਲਾਂ 'ਚ ਡਾਕਟਰ ਬਣ ਜਾਣਗੇ ਉਹ ਰੈਡੀ ਹੋਣਗੇ ਸਾਡੇ ਖਾਸ ਕਰਕੇ ਰੂਰਲ ਏਰੀਆ ਕਵਰ ਕਰਨ ਨੂੰ। ਠੀਕ ਹੈ ਜੀ। ਤੇ ਜਿਹੜਾ ਸਾਡਾ ਪ੍ਰੋਬਲਮ ਆ ਰਹੀ ਹੈ ਜਿਹੜੀ ਸਾਨੂੰ ਮੈਡੀਕਲ ਫੀਲਡ 'ਚ, ਉਹ ਫਿਰ ਉਹਦਾ ਪ੍ਰੋਬਲਮ ਨੂੰ ਜੜੋਂ ਖਤਮ ਕਰ ਸਕਦੇ ਆ। ਇਹ ਹੌਲੀ ਹੌਲੀ ਹੋਣਾ ਆ, ਪਰ ਇਹ ਇੱਕ ਬਹੁਤ ਪਰ ਤੁਹਾਡੀਆਂ ਗੱਲਾਂ ਤੋਂ ਇਹ ਪੂਰਾ ਸਾਨੂੰ ਸਮਝ ਆ ਰਿਹਾ ਹੈ ਕਿ ਵੱਡਾ ਬਦਲ ਆਏਗਾ ਇਸ ਵਾਰੀ। ਜੇ ਗਵਰਨਮੈਂਟ ਬਣ ਜਾਂਦੀ ਹੈ ਤਾਂ ਲੋਕਾਂ ਨੂੰ ਵੀ ਸਾਥ ਦੇਣਾ ਚਾਹੀਦਾ ਹੈ। ਜੇ ਗਵਰਨਮੈਂਟ ਦੇ ਜਿਹੜੇ ਅੱਛੇ ਪਲਾਨ ਆਲਰੇਡੀ ਉਹਨਾਂ ਨੇ ਬਣਾ ਦਿੱਤੇ ਹੈਗੇ ਤੇ ਲੋਕਾਂ ਨੂੰ ਰਾਹਤ ਵੀ ਮਿਲੇਗੀ ਜੀ। ਹਾਂਜੀ, ਤੇ ਇਹਦਾ ਦੇਖੋ ਜੀ, ਹਰ ਇੱਕ ਦਾ ਇੱਕ ਕਿਰਦਾਰ ਆ, ਹਰ ਇੱਕ ਦਾ ਦੇਖੋ ਰੇਡੀਓ ਸਾਡੇ ਵਾਲਾ ਬਹੁਤ ਇੱਕ ਵਧੀਆ ਕੰਮ ਕਰ ਰਿਹਾ ਕਿ ਜਿਹੜਾ ਇਹ ਪ੍ਰਸ਼ਾਸਨ ਦਾ ਹਰ ਚੀਜ਼ ਜਿਹੜੀ ਇਨਫੋਰਮੇਸ਼ਨ ਲੋਕਾਂ ਤੱਕ ਪਹੁੰਚਾ ਰਿਹਾ। ਤੁਹਾਡੀ ਇੱਕ ਇਹ ਫਰਜ਼ ਆ, ਪਰ ਬਾਕੀ ਲੋਕਾਂ ਦਾ ਜਿਹੜਾ ਫਰਜ਼ ਆ ਉਹ ਉਠੋ ਜੀ, ਬਿਲਕੁਲ ਵੋਟ ਪਾਓ। ਗਵਰਨਮੈਂਟ ਜਿਹੜੀ ਤੁਹਾਨੂੰ ਲੱਗਦਾ ਕਿ ਜਿਹਦੀਆਂ ਪਾਲਿਸੀਆਂ ਸਹੀ ਉਹ ਲੈ ਕੇ ਆਓ ਜੀ, ਬਿਲਕੁਲ ਠੀਕ ਹੈ। ਘਰੇ ਬੈਠਿਆ ਕੁਝ ਨਹੀਂ ਹੋਣਾ। ਠੀਕ ਹੈ ਨਾ, ਆਪਾਂ ਨੂੰ ਚੇਂਜ ਚਾਹੀਦੀ ਹੈ। ਚੇਂਜ ਜੇ ਤੁਹਾਨੂੰ ਸਾਰਿਆਂ ਨੂੰ ਪਤਾ ਹੁਣ ਚੇਂਜ ਚਾਹੀਦੀ, ਹਰ ਇੱਕ ਕੋਈ ਕੁਝ ਨਹੀਂ, ਪਰ ਕਿਹਨੂੰ ਕਿੱਦਾਂ ਲੈ ਕੇ ਆਉਣਾ ਤੁਹਾਨੂੰ ਪੜ੍ਹ ਕੇ ਫੈਸਲਾ ਲੋਕਾਂ ਨੇ ਕਰਨਾ। ਫੈਸਲਾ ਲੋਕਾਂ ਨੇ ਕਰਨਾ, ਜ਼ਰੂਰ ਕਰਨ ਜੀ, ਤੇ ਇਹ ਕਰਨ ਜ਼ਰੂਰ, ਇਹ ਜ਼ਰੂਰੀ ਹੈ ਜੀ। ਮਿਹਰਬਾਨੀ। Tama, National is going to spend billions of dollars on transport infrastructure. Where will the funds come from? Is it going to cost taxpayers more money? Well, the first thing is that we've got a big infrastructure problem in New Zealand. Whether or not it's economic infrastructure, like roads, or social infrastructure, like hospitals. So there are a number of challenges that we have. And the way that we have been funding it in the past under Labor is all from taxpayer dollars. We think that there are different ways to fund infrastructure, and we've demonstrated that under John Key and Bill English. And we are the party that likes to get things done. Don't talk about it, actually get on, organise it, sort out a plan and get someone to deliver it. So a great example is the Waikato Expressway, which is basically a great road between Auckland and Hamilton, and we will extend it out through to past Cambridge and out to Piarere, which is between Cambridge and Tokoroa. So we look at the current infrastructure challenges and say the government and taxpayers can fund some of it, but we have to create a system or different ways we can invite foreign investors, private investors, tolling and value capture, and we will activate those different methods in order to fund the infrastructure. What we will also do is bolt together a number of Crown entities into something called the National Infrastructure Commission, and that will be responsible for planning it out and saying these are the priorities in order to get things going. And Waikato in particular, with economic infrastructure like roads, we will support that and support that hard. Okay, thank you, Tama. ਨਵਾਜ਼ ਸਾਹਿਬ, 25 ਸਾਲ ਤੋਂ ਤੁਸੀਂ ਕਿਹਾ ਕਿ ਮੈਂ ਨਿਊਜ਼ੀਲੈਂਡ ਦੀ ਸਰਜ਼ਮੀਂ ਤੇ ਰਹਿ ਰਿਹਾ ਤੇ ਤਕਰੀਬਨ ਤੁਸੀਂ ਹੈਮਿਲਟਨ 'ਚ ਹੀ ਆਪਣੀ ਵੱਡੀ ਜਰਨੀ ਕੱਟੀ ਹੈ
ਤੇ 25 ਸਾਲ ਪਹਿਲਾਂ ਆਪਾਂ ਗੱਲ ਕਰੀਏ ਜਿਹੜਾ ਲਿਵਿੰਗ ਆਫ ਕੋਸਟ ਸੀਗੀ ਜਾਂ ਅੱਜ ਕੱਲ ਘਰਾਂ ਦੇ ਜਿਹੜੇ ਪ੍ਰਾਈਸ ਹੈ 4 ਲੱਖ ਵਾਲਾ ਘਰ 6.5 ਦਾ ਹੋ ਗਿਆ, 6.5 ਦਾ ਮਿਲੀਅਨ ਦਾ ਹੋ ਗਿਆ, ਮਿਲੀਅਨ ਵਾਲਾ ਤਾਂ ਤੁਹਾਨੂੰ ਪਤਾ ਗਾਂ ਜਾਈ ਜਾਂਦਾ ਅੱਗੇ ਕਿ ਗਵਰਨਮੈਂਟ ਠੱਲ ਪਾਊਗੀ, ਰੈਂਟ ਇੰਨੇ ਵੱਧ ਗਏ, ਅਫੋਰਡ ਨਹੀਂ ਕਰ ਪਾ ਰਹੇ। ਜਿਹੜਾ ਸਾਡਾ ਭਾਈਚਾਰਾ ਗਰਾਊਂਡ ਲੈਵਲ ਤੇ ਗ੍ਰਾਸ ਰੂਟ ਤੇ ਵਰਕਿੰਗ ਕਰ ਰਹੇ ਨੇ 2-2 3-3 ਜੋਬਾਂ ਕਰਨੀਆਂ ਪੈ ਰਹੀਆਂ ਨੇ। ਹਾਲਾਤ ਜਿਹੜੇ ਮੁਲਕ ਦੇ ਉਹ ਕਿਸੇ ਹੋਰ ਪਾਸੇ ਚਲੇ ਗਏ ਤੇ ਜਿਹੜੇ ਨਹੀਂ ਕਰ ਪਾ ਰਹੇ ਇੱਥੇ ਮਿਹਨਤ ਮੁਸ਼ੱਕਤ ਜ਼ਿਆਦਾ ਉਹ ਆਸਟ੍ਰੇਲੀਆ ਵੱਲ ਨੂੰ ਭੱਜੀ ਫਿਰਦੇ ਆ ਕਿ ਉੱਥੇ ਪੈਸੇ ਥੋੜੇ ਜਿਹੇ ਵੱਧ ਮਿਲਦੇ ਆ ਤੇ ਜਿਹੜੇ ਕੰਮ ਦੇ ਸੋਰਸਿਸ ਉੱਥੇ ਜ਼ਿਆਦਾ ਨੇ ਨਿਊਜ਼ੀਲੈਂਡ ਦੇ ਨਾਲੋਂ। ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਇਹ ਪੂਰਾ ਸਾਨੂੰ ਸਰੋਤਾਂ ਨੂੰ ਦੱਸਦੇ ਚੱਲੋ ਪਲੀਜ਼ ਜੀ। ਦੇਖੋ ਜੀ, ਜਿੰਨੇ ਕੁ ਦਾ ਅੱਜ ਕੱਲ ਕਹਿੰਦੇ ਵੀ ਡਿਪੋਜ਼ਿਟ ਵੀ ਨਹੀਂ ਬਣਨਾ ਉਹਨੇ ਦਾ ਘਰ ਆ ਜਾਂਦਾ ਸੀ। ਠੀਕ ਹੋ ਗਿਆ ਜੀ। 1.5-2 ਲੱਖ ਦਾ ਘਰ ਵਧੀਆ ਆ ਜਾਂਦਾ ਸੀ। ਜੀ ਬਿਲਕੁਲ ਠੀਕ। ਜਿਹੜਾ ਕਿ ਗੁਜ਼ਾਰੇ ਜੋਗਾ ਆਪਣਾ ਤੁਹਾਡਾ 3-4 ਬੈਡਰੂਮ ਚਲਾ ਸਕਦਾ ਹੈ ਸ਼ੁਰੂ 'ਚ। ਜੀ ਠੀਕ ਹੈ ਜੀ। ਫਿਰ ਜਦੋਂ ਆਪਾਂ ਗੱਲ ਕਰਦੇ ਕਿ ਘਰ ਮਹਿੰਗੇ ਹੋ ਗਏ ਜਾਂ ਇਕਨੋਮੀ ਮਹਿੰਗੀ ਹੋ ਗਈ ਜਾਂ ਤੁਹਾਡੇ ਹਰ ਚੀਜ਼ ਦੀ ਰੇਟ ਉੱਤੇ ਜਾਣਾ, ਬਿਲਕੁਲ ਖਰਚ ਜਿਹੜਾ ਠੀਕ ਹੈ, ਆਪਾਂ ਉਹਦੇ ਵੱਲ ਧਿਆਨ ਨਾ ਦਈਏ ਕਿ ਜੇ ਮਹਿੰਗਾਈ ਜ਼ਿਆਦਾ ਆ ਗਈ ਸਾਰਾ ਕੁਛ ਹੈ। ਪ੍ਰੋਬਲਮ ਇਹ ਕੀਤੀ ਗਈ ਹੈ ਕਿ ਜਿਹੜੀ ਅਫੋਰਡੇਬਿਲਟੀ ਆ ਉਨੀ ਤਨਖਾਹ ਜੇ ਵਧਾਈ, ਜੇ ਉਹਨਾਂ ਨੇ ਤਨਖਾਹ ਵੀ ਵਧਾਤੀ ਹੈ, ਜਿਹੜਾ ਬਿਜ਼ਨਸ ਜਿਹੜੇ ਕੋਲ EMPLOYEES ਹੈਗੇ ਉਹਨਾਂ ਦੀ ਜਦੋਂ ਤੁਸੀਂ ਮਿਨੀਮਮ ਵੇਜ ਵਧਾ ਦਿੰਦੇ ਆ ਜੀ ਬਿਲਕੁਲ, ਪਰ ਉਹ ਬਿਜ਼ਨਸ ਨੂੰ ਕੋਈ ਫਾਇਦਾ ਨਹੀਂ ਕੀਤਾ ਗਿਆ, ਪਰ ਉਹ ਮਿਨੀਮਮ ਵੇਜ ਵਾਲੇ ਨੂੰ ਅਫੋਰਡ ਨਹੀਂ ਕਰ ਪਾ ਰਿਹਾ। ਠੀਕ ਹੈ, ਜਿਹੜੇ ਕੋਲ 100 EMPLOYEE ਸਾਰੇ ਮਿਨੀਮਮ ਵੇਜ ਤੇ ਜਿੱਦਾਂ ਸੁਪਰਮਾਰਕੀਟ ਜਾਂ ਕੁਝ ਹੋ ਗਿਆ, ਉਹਦੇ ਕੋਲ ਜਿਹੜੀ ਸਡਨਲੀ ਉਹਦੀਆਂ ਤੁਸੀਂ 25% ਰਾਜ ਦੇ ਕੇ 3 ਵਾਰੀ ਉਹ ਤੁਸੀਂ ਲੈ ਆਏ ਉੱਤੇ, ਪਰ ਤੁਸੀਂ 25% ਕਰਕੇ ਉਹਦੀ ਇਨਕਮ ਵਧਾਈ ਆ। ਪ੍ਰੋਬਲਮ ਇੱਥੇ ਹੈ ਕਿ ਇਹ ਜਿਹੜਾ ਹੁੰਦਾ ਸਪਲਾਈ ਐਂਡ ਡਿਮਾਂਡ, ਜਿਹੜਾ ਬਿਜ਼ਨਸ ਹੈ ਜਾਂ ਕੋਈ ਵੀ ਸਟਰਕਚਰ ਹੈ ਉਹਦੇ 'ਚ ਸਪਲਾਈ ਐਂਡ ਡਿਮਾਂਡ ਆ। ਦੂਜੀ ਗੱਲ ਇਹ ਹੈ ਕਿ ਸਾਡੇ ਕੋਲ ਉਨੇ ਬੰਦੇ ਨਹੀਂ ਹੈਗੇ। ਫਿਰ ਜਿਹੜੇ ਸਾਡੇ ਕੋਲ ਇੱਥੇ ਰॉ ਮਟੀਰੀਅਲ ਜਿਹੜੇ ਇੱਥੇ ਪ੍ਰੋਸੈਸ ਨਹੀਂ ਹੋ ਰਹੇ ਜੀ। ਠੀਕ ਹੈ, ਸਾਡੀ ਜਿਹੜੀ ਆ ਕਾਸਟ ਆਫ ਪ੍ਰੋਡਕਟਿਵਿਟੀ ਆ ਉਹ ਜ਼ਿਆਦਾ। ਠੀਕ ਹੈ ਜੀ, ਜੇ ਕੋਈ ਚੀਜ਼ ਇੱਥੇ ਬਣਾਉਣੀ ਉਹਦੀ ਤੁਹਾਡੀ ਲੇਬਰ ਜ਼ਿਆਦਾ ਲੱਗੇਗੀ ਕਿਉਂ ਤੁਹਾਡੀ ਲੇਬਰ ਰੇਟ ਜ਼ਿਆਦਾ ਆ, ਉਹਦੇ ਕਰਕੇ ਅੱਗੇ ਉਹ ਚੀਜ਼ ਵੀ ਮਹਿੰਗੀ ਵਿਕੇਗੀ ਤੇ ਬੰਦਾ ਅਫੋਰਡ ਨਹੀਂ ਕਰ ਪਾ ਰਿਹਾ। ਇਹ ਜਿਹੜੀ ਹੈਗੀ ਇਹ ਸਨੋਬਾਲ ਇਫੈਕਟ ਆ, ਇਹ ਇੱਕ ਦੂਜੇ ਨਾਲ ਲਿੰਕਡ ਹੈ ਸਾਰਾ ਕੁਛ। ਇਹ ਜਿਹੜੀ ਇਕਨੋਮੀ ਨੂੰ ਸਿੱਧਾ ਕਰਨ ਲਈ ਪਹਿਲਾਂ ਤੁਹਾਨੂੰ ਪਲੈਨਡ ਚਾਹੀਦਾ ਸਿਸਟਮ। ਜੇ ਬਿਜ਼ਨਸ ਦੇ ਵਿੱਚ ਤੁਸੀਂ ਉਹਨੂੰ ਕਿਹਾ ਕਿ ਇੰਨੀ ਮਿਨੀਮਮ ਵੇਜ ਹੋ ਗਈ ਆ, ਉਹ ਬਿਜ਼ਨਸ ਨੂੰ ਉਹਨਾਂ ਵਧਾਇਆ ਤੁਸੀਂ, ਜੇ ਉਹਨਾਂ 'ਚ ਰੋਜ਼ ਨਹੀਂ ਵਧਾ, ਐਂਡ ਦੈਟਸ ਦਾ ਰੀਜ਼ਨ ਆ ਜਿਹੜੀ ਗੱਲ ਹੋ ਰਹੀ ਹੈ ਜਿੱਥੇ ਬੈਠੇ ਆਪਾਂ, ਇਸ ਕਰਕੇ ਲੋਕੀ ਸਾਰੇ ਸਫਰ ਕਰ ਰਹੇ ਆ। ਕੋਈ ਬਿਲਕੁਲ ਤੁਹਾਡੀ ਗੱਲ ਸਹੀ ਆ, ਕੋਈ ਇਹ ਨਹੀਂ ਹੈਗਾ ਕਿ ਜਿਹੜਾ ਕੋਈ ਐਂਟਰੀ ਲੈਵਲ ਤੇ ਜਿਹਨੇ ਪਹਿਲਾ ਘਰ ਲੈਣਾ ਜਾਂ ਮੈਂ ਤੁਹਾਨੂੰ ਥੋੜਾ ਰੋਕਣਾ ਚਾਹਾਂਗਾ। ਤੁਹਾਡੀ ਕਰੰਟਲੀ ਮੈਂਬਰ ਆਫ ਪਾਰਲੀਮੈਂਟ ਨਿਕੋਲਾ ਫਰੋਮ ਵੈਲਿੰਗਟਨ, ਆਈ ਗੈਸ ਮੈਨੂੰ ਲੱਗਦਾ ਕਿ ਉਹ ਉੱਥੋਂ ਹੀ ਹੈ, ਉਹ ਵੀ ਪਾਰਲੀਮੈਂਟ ਦੇ ਵਿੱਚ ਦਾਅਵਾ ਕਰਦੇ ਨੇ ਕਿ ਜੇਕਰ ਸਰਕਾਰ ਬਣਦੇ ਠੱਲ ਪਈ ਜਾਏਗੀ, ਕੁਝ ਇਹਨੂੰ ਰੋਕਾਂਗੇ ਅਸੀਂ, ਕਿਤੇ ਨਾ ਕਿਤੇ ਜਾ ਕੇ ਇਹਨੂੰ ਸਟਾਪ ਕਰਾਂਗੇ। ਬਟ ਹਾਲਾਤ ਤੁਹਾਡੇ ਸਾਹਮਣੇ ਹੈ, ਦੇਖੋ ਜੀ, ਤੁਹਾਨੂੰ ਹਰ ਚੀਜ਼ ਦੀ ਨੌਲੇਜ ਹੈ। ਹਾਂਜੀ, ਦੇਖੋ ਇੰਨੀ ਡੈਪਥ ਵਿੱਚ ਵੀ ਨੌਲੇਜ ਨਹੀਂ ਹੈਗੀ, ਪਰ ਜੀ ਇਹ ਗੱਲ ਹੈ ਜਿੱਥੋਂ ਤੱਕ ਮੈਨੂੰ ਪਤਾ ਮੈਂ ਇਹਨਾਂ ਦੱਸ ਸਕਦਾ ਕਿ ਅੱਗੇ ਜਦੋਂ ਆਲਰੇਡੀ ਆ ਗਿਆ ਕਿ ਜਿਹੜੇ ਰੇਟਸ ਜਿਹੜੇ ਹੈਗੇ ਇੰਟਰਸਟ ਰੇਟ ਆ, ਪਹਿਲਾਂ ਤਾਂ ਇੰਟਰਸਟ ਰੇਟ ਥੱਲੇ ਲੈ ਕੇ ਆਉਣ। ਠੀਕ ਹੈ ਜੀ, ਜਿਹੜੇ ਇਨਫਲੇਟਡ ਪ੍ਰਾਈਸਿਸ ਹੈ, ਇੱਕ ਘਰ ਦੀ ਰੀਅਲ ਵੈਲਿਊ ਹੁੰਦੀ ਹੈ, ਇੱਕ ਇਨਫਲੇਟਡ ਹੁੰਦੀ ਹੈ ਵੀ ਤੂੰ ਵੀ ਲੈਣਾ ਉਹਨੇ ਵੀ ਲੈਣਾ, 5 ਜਣਿਆਂ ਨੇ ਲੈਣਾ ਹੋਵੇ ਤੇ ਫਿਰ ਉਹਦੀ ਵਧਾ ਦਿੰਦੇ ਪ੍ਰਾਈਸ। ਕਿੱਥੇ ਰੁਕੂਗਾ ਜਾ ਕੇ ਉਹ ਜਾ ਕੇ ਉਹਨੂੰ ਠੱਲ ਪਾਈ ਜਾਊਗੀ। ਜਿਹੜੇ ਵਾਧੂ ਦੇ ਜਿਹੜਾ ਇਨਫਲੇਟਡ ਪ੍ਰਾਈਸਿਸ ਹੈ ਉਹ 'ਚ ਇਹ ਹੋਊਗਾ ਕਿ ਜਿਹੜਾ ਆਮ ਬੰਦਾ ਜਿਹੜਾ ਉਸ ਆਪਣਾ ਸਟਰਕਚਰ ਦੇ ਵਿੱਚ ਚੱਲਿਆ ਕਿ ਹਾਂ ਮੈਂ ਇੰਨੇ ਕੁ ਦਾ ਬੰਦਾ ਅਫੋਰਡ ਕਰ ਸਕਦਾ, ਉਹਨੂੰ ਥੋੜਾ ਜਿਹਾ ਈਜ਼ੀ ਹੋ ਜਾਊਗਾ। ਦੂਜੀ ਗੱਲ ਇਹ ਹੋਊਗੀ ਜਿਹੜੀ ਕਿ ਅਸੀਂ ਜਿਹੜੇ ਵੱਲੋਂ ਧਿਆਨ ਦੇ ਰਹੇ, ਜ਼ਿਆਦਾ ਫੋਕਸ ਕਰਾ ਰਹੇ ਹਾਂ ਗਵਰਨਮੈਂਟ ਦਾ, ਜੇ ਨੈਸ਼ਨਲ ਆਉਂਦੀ ਹੈ ਤਾਂ ਉਹਨਾਂ ਨੂੰ ਅਸੀਂ ਪੁਸ਼ ਕਰ ਰਹੇ ਹਾਂ ਕਿ ਜੇ ਆਪਣੇ ਇੰਟਰਸਟ ਰੇਟ ਜਿਹੜੇ ਆ ਉਹ ਹਾਲੇ ਤੱਕ ਕੋਈ ਮਨਜ਼ੂਰੀ ਨਹੀਂ ਹੋਈ ਜਾਂ ਪੁੱਛਿਆ ਵੀ ਜਿੱਦਾਂ ਅੱਗੇ ਸੀ ਕਿ 10% ਤੇ ਆ ਜਾਣ ਤੇ ਜਿਹੜਾ ਲੋਕਾਂ ਨੂੰ ਅਫੋਰਡੇਬਿਲਟੀ ਛੇਤੀ ਆਪਣੇ ਘਰ 'ਚ ਛੇਤੀ ਜਾ ਸਕਣ। ਠੀਕ ਹੈ ਜੀ, ਤੇ ਇਹਦੇ ਨਾਲ ਥੋੜਾ ਜਿਹਾ ਹੋਊਗਾ ਆਉਣ ਵਾਲੇ ਸਮੇਂ 'ਚ ਵੀ ਥੋੜਾ ਲੋਕਾਂ ਨੂੰ ਫਰਕ ਪਊਗਾ। ਠੀਕ ਹੈ ਜੀ, ਇੰਟਰਸਟ ਰੇਟ ਨਾਲ ਅੱਗੇ ਥੋੜੀ ਜਿਹੀ ਰਾਹਤ ਲੱਗ ਰਹੀ ਹੈ ਕਿ ਥੋੜੇ ਉਹ 'ਚ ਚਲੋ ਰਿਜ਼ਰਵ ਬੈਂਕ ਨੇ ਕੰਟਰੋਲ ਕਰਨਾ ਹੁੰਦਾ, ਪਰ ਜੇ ਲੋਕਲ ਤੁਹਾਡੀ GDP ਹਾਈ ਹੈ ਤਾਂ ਆਟੋਮੈਟਿਕਲੀ ਅਫੋਰਡੇਬਿਲਟੀ ਆਟੋਮੈਟਿਕਲੀ ਜ਼ਿਆਦਾ। ਹੁਣ GDP ਆਪਣੀ ਲੋ ਆ ਠੀਕ ਹੈ ਜੀ, ਤੇ ਇਹ ਕਾਫੀ ਇੱਕ ਚੀਜ਼ ਨਾਲ ਨਹੀਂ ਆ, ਇਹ ਬਹੁਤ ਹੀ ਕੰਪਲੈਕਸ ਜਿਹਨੂੰ ਕਹਿੰਦੇ ਵੀ ਸਿਚੁਏਸ਼ਨ ਆ। ਠੀਕ ਹੈ ਜੀ, ਇਹ ਬਹੁਤ ਕੁਝ ਇੱਕ ਦੂਜੇ ਨਾਲ ਜੁੜੀਆਂ ਨੇ ਚੀਜ਼ਾਂ, ਤੇ ਉਹਨੂੰ ਆਪਾਂ ਇੱਕ ਸਿੱਧੀ ਕਹੀਏ ਵੀ ਇਹਨਾਂ ਇਦਾਂ ਹੋ ਜਾਊਗਾ ਉਦਾਂ ਨਹੀਂ ਹੋਣਾ। ਹਰ ਟਾਈਮ ਲੱਗੇਗਾ ਹਰ ਚੀਜ਼ ਨੂੰ ਸਿੱਧਾ ਕਰਨਾ, ਬੈਲੈਂਸ ਕਰਨਾ। ਹਾਂਜੀ, ਇਹਦੇ ਬਹੁਤ ਚੀਜ਼ਾਂ ਵਿੱਚੋਂ ਵਿਗੜੀਆਂ ਹੋਈਆਂ। ਮਿਹਰਬਾਨੀ ਜੀ। Before we carry on, I just want to make a couple of other comments around the infrastructure matter. There's a lot of announcements by the Labor-led government over the last 6 years around big infrastructure projects like the light rail from the Auckland city out to the airport, all to be paid for by the taxpayer. You know, at a cost of around $30 billion, estimated cost.
And last week we had another announcement. We're going to build the light rail out through to Albany as well. Okay. That's going to cost another $45 billion. Well, the hard-working New Zealand taxpayer cannot live in press announcements. We've got to live in action. And when you see all the potholes and all the problems that we have with infrastructure, what we say in the National Party is you've actually got to deal with the things right in front of you. Plan for the future, yes, but make that real. Don't just talk about it and live in a fantasy land. Yeah. You know, for us in the National Party, that's what we did under John Key and Sir Bill English. Yeah. We actually said these are the roads, these are the pieces of infrastructure that will make productivity and growth real rather than an aspiration. And that's why we built the Waikato Expressway, the Puhoi to Warkworth motorway and other things, because we think they can drive productivity and growth, but better social and health and well-being. Those two things, you can't just have one without the other. You've got to have a bit of both. You've got to have the economic growth, but you've got to have the social, whānau, cultural growth as well. That's One right. without the other doesn't work. And that's what we think we stand for. That's what we stay with. That's right. Solution. Thank you. Yeah. So, Tama, people are worried about the increasing cost of living and Yes. failing healthcare system. There is a shortage of nurses, doctors, and staff, and a lot of them have been moved to other countries for attractive salary packages. So, do you think that if National comes into power, then they will be able to stop people moving to other countries or having more people from overseas so that we have enough workforce here in New Zealand to run these essential services? Well, Kamjit, I think that there are a couple of things going on. One is that people move in and out of New Zealand all the time. That's been happening for decades, actually centuries. People come and go from New Zealand. And actually, that's okay. Yeah. Because people might go and 10 years later they might come back. I lived in New York Yeah. and in Los Angeles, and then I came back to New Zealand because Okay. this is where I want to be. And other people might stay overseas. And some of your own whānau members would have come from overseas to stay in New Zealand. So you've got to get the right balance of skills, of aspiration, and of commitment to the country. Yeah. So that's the first thing. The second thing is that in some industries, in some sectors, we don't have enough skilled people. Yeah. So you can only do one of two things. You either bring skilled people from overseas, or you organically grow from inside the country. And we think you have to do both. And in the health system, very much so. You've got to bring skilled people from overseas, but you also have to build your own capacity and capability. Hence why we've said in the last couple of weeks, in the last month, we will open, alongside Waikato University, a new medical school. We will also support Auckland and Otago medical schools and fund some new places for doctors, for young people and older people to become students, to become doctors. So we'll also do that. Another part of our announcement around health is to try and support nurses, because we don't have enough nurses in the country. Yeah. And we've got some ideas on how we can bond those nurses to stay in the country and support them through some financial support in order for them to be incentivized to become nurses. The third thing that I'd mention is that the hospital system is in very, very difficult circumstances. Part of that is because the current government decided in the middle of a pandemic, we're going to change the medical system. And what we could have done is we could have actually come out of the pandemic and reset ourselves before we started deciding we're going to change the whole system. Yeah. And this is an example of the Labour government over the last 3 or 4 years wants to do massive centralisation of control of public services. The hospitals is one. The Unitechs like Wintech and the trade training facilities is another called Te Pukenga, where they've said, actually, why don't we just push it all together and it'll be okay. Well, sometimes you need a little bit of local authority and mandate, and people have to be supported to do what they think is right, rather than the government saying, we know what is right and we will decide how to do that. The fourth and final thing in the medical system is it needs targets. You need targets to look after people in the first 6 hours when they get to the accidents and emergency clinic. Those people need to be looked at quickly.
If you don't have targets within the medical system, it makes it very hard for nurses and doctors and others to really focus their efforts, especially if there's not enough of them. So we support the medical community, but we think we need to also fix up some of the hospitals and infrastructure, the bricks and mortar, establish a new medical school and support more nurses and doctors, and also have targets in the health system. Thank you. ਰੰਧਾਵਾ ਸਾਹਿਬ ਵੱਡੀ ਗਿਣਤੀ ਦੇ ਵਿੱਚ ਜਿਹੜਾ ਪੰਜਾਬੀ ਭਾਈਚਾਰਾ ਹੈ ਨਿਊਜ਼ੀਲੈਂਡ ਦੇ ਹਰ ਇੱਕ ਕੋਨੇ ਵਿੱਚ ਮਿਹਨਤ ਮੁਸ਼ੱਕਤ ਕਰ ਰਿਹਾ ਹੈ। ਮੇਰਾ ਸਵਾਲ ਤੁਹਾਨੂੰ ਇਹ ਕਿ ਨੈਸ਼ਨਲ ਪਾਰਟੀ ਦਾ ਅਗਰ ਏਜੰਡਾ ਨਹੀਂ ਹੈ ਕਿ ਏਜੰਡਾ ਬਣਨਾ ਚਾਹੀਦਾ ਕਿ ਉਹਨਾਂ ਦੀ ਪਾਲਿਸੀ ਬਣਨੀ ਚਾਹੀਦੀ ਹੈ ਕਿ ਮਾਪਿਆਂ ਦੀ ਜਿਹੜੀ ਰੈਜ਼ੀਡੈਂਸੀ ਹੈ ਉਹ ਥੋੜੀ ਸੌਖੀ ਹੋਣੀ ਚਾਹੀਦੀ ਹੈ। ਲੇਬਰ ਗਵਰਨਮੈਂਟ ਨੇ ਕਾਫੀ ਸਫਰ ਕਰਾਇਆ, ਜਿਵੇਂ 3 ਸਾਲ ਦਾ ਵੀਜ਼ਾ ਗਵਰਨਮੈਂਟ ਦਿੰਦੀ ਹੈ ਤਾਂ ਪੂਰਾ ਟਾਈਮ ਤੁਸੀਂ ਮਾਪੇ ਆਪਣੇ ਬੱਚਿਆਂ ਦੇ ਨਾਲ ਇੱਥੇ ਨਹੀਂ ਰਹਿ ਪਾਉਂਦੇ ਤੇ ਇੱਥੇ ਹਾਲਾਤ ਇਵੇਂ ਦੇ ਬਣ ਗਏ ਹੈ ਕਿ ਬੱਚਿਆਂ ਦੇ ਲੁੱਕ ਆਫਟਰ ਕਰਨੀ ਹੈ, ਇੱਕ ਬੰਦੇ ਨੂੰ ਘਰੇ ਰਹਿਣਾ ਪੈਂਦਾ, ਦੂਜੇ ਨੂੰ ਕੰਮ ਤੇ ਜਾਣਾ ਪੈਂਦਾ। ਕਈ ਵਾਰੀ ਤੁਹਾਨੂੰ ਓਪਰਚੁਨਿਟੀ ਮਿਲਦੀ ਹੈ ਵਧੀਆ ਜੌਬ ਦੀ, ਤੁਸੀਂ ਨਹੀਂ ਜਾ ਪਾਉਂਦੇ ਬਿਕੋਜ਼ ਆਫ ਤੁਹਾਡੇ ਬੱਚੇ ਹੈ, ਉਹਨਾਂ ਦੀ ਤੁਸੀਂ ਲੁੱਕ ਆਫਟਰ ਕਰਨੀ ਹੈ। ਪਾਲਣ ਪੋਸ਼ਣ ਬਿਹਤਰ ਕਰਨ ਦੇ ਲਈ ਕੀ ਰੰਧਾਵਾ ਸਾਹਿਬ ਤੁਸੀਂ ਸੋਚਦੇ ਹੋ? ਕੱਲ ਨੂੰ ਸਵਾਲ ਉੱਠੇ ਜਾਂ ਤੁਹਾਨੂੰ ਅਸੀਂ ਫੜ ਕੇ ਲੈ ਕੇ ਜੀ ਵੀ ਸਾਡਾ ਇਹ ਕੰਮ ਕਰਾਓ, ਪੰਜਾਬੀਆਂ ਦਾ ਇਹ ਕੰਮ ਕਰਾਓ, ਏਸ਼ੀਅਨਸ ਦਾ ਇਹ ਕੰਮ ਕਰਾਓ ਕਿ ਮਾਪਿਆਂ ਦੀ ਜਿਹੜੀ ਰੈਜ਼ੀਡੈਂਸੀ ਹੈ ਉਹ ਥੋੜੀ ਸੌਖੀ ਹੋ ਜਾਏ ਤਾਂ ਕਿ ਜਿਹੜੇ ਬੱਚਿਆਂ ਦਾ ਪਾਲਣ ਪੋਸ਼ਣ ਹੈ ਉਹ ਬਿਹਤਰ ਹੋ ਸਕੇ। ਡੇ ਕੇਅਰ ਦੇ ਵਿੱਚ ਬੱਚੇ ਜਾ ਕੇ ਬਹੁਤੇ ਬਿਮਾਰ ਹੋ ਜਾਂਦੇ ਨੇ ਤੇ ਤੁਹਾਨੂੰ ਪਤਾ ਵੀ ਮੈਡੀਕਲ ਇਨਫਰਾਸਟ੍ਰਕਚਰ ਵੈਸੇ ਹੀ ਬੜਾ ਡਾਊਨ ਚਲਾ ਗਿਆ, ਥੱਲੇ ਚਲਾ ਗਿਆ। ਉਹਦੇ ਬਾਰੇ ਪਲੀਜ਼ ਸਾਡੇ ਸਰੋਤਿਆਂ ਨੂੰ ਜ਼ਰੂਰ ਦੱਸੋ। ਵਧੀਆ ਕੁਐਸਚਨ ਹੈ ਲਾਡੀ। ਇਹ 'ਚ ਇੱਦਾਂ ਹੈ ਕਿ ਦੇਖੋ ਸਾਡਾ ਜਿਹੜਾ ਸਾਰਾ ਦਾਰੋਮਦਾਰ ਹੈ ਨਾ ਆਪਣੇ ਪੰਜਾਬੀ ਕਮਿਊਨਿਟੀ ਦਾ ਖਾਸ ਕਰਕੇ ਇਹ ਹੁੰਦੀ ਹੈ ਕਿ ਮਿਕਸ ਫੈਮਿਲੀ, ਜਿੱਦਾਂ ਪੇਰੈਂਟਸ ਵੀ ਨਾਲ ਰਹਿਣੇ ਜਾਂ ਜੇ ਉੱਥੇ ਪੇਰੈਂਟਸ ਤੁਹਾਡੇ ਪਿੱਛੇ ਹੈ ਤਾਂ ਤੁਹਾਨੂੰ ਉਹਦਾ ਫਿਕਰ ਲੱਗਾ ਰਹਿਣਾ ਵੀ ਉੱਥੇ ਨੇ, ਜੇ ਉਹ ਇੱਥੇ ਆ ਜਾਣ ਤੇ ਕਹਿੰਦੇ ਵੀ ਚਲੋ ਇਕੱਠਾ ਪਰਿਵਾਰ ਹੋ ਜਾਏ, ਸੌਖਾ ਹੋ ਜਾਂਦਾ। ਠੀਕ ਹੈ ਜੀ। ਫਿਰ ਹੁਣ ਇਹ ਪਿੱਛੇ ਗੌਰਮੈਂਟ ਨੇ ਕਦੀ ਨੀਤੀ ਬਣਾਉਂਦੇ, ਕਦੀ ਤੋੜ ਦਿੰਦੇ, ਕਦੀ ਕੁਛ ਹੈ। ਇਹਦੇ ਲਈ ਇਹ ਆਲਰੇਡੀ ਹੀ ਸਾਡੇ ਵੱਲੋਂ ਪ੍ਰਪੋਜ਼ਲ ਜਾ ਚੁੱਕਾ। ਅੱਛਾ, ਪਹਿਲੇ ਪਲਾਨ 'ਚ ਹੈ ਕਿ ਤੁਸੀਂ ਜਦੋਂ ਨੈਸ਼ਨਲ ਗਵਰਨਮੈਂਟ ਆਉਂਦੀ ਹੈ ਤੇ ਇਹ ਜ਼ਰੂਰ ਸਾਡੇ ਲਈ ਸੌਖਾ ਕਰ ਦਿਓ ਕਿ ਇੰਡੀਅਨ ਉਹ ਕਹਿੰਦੇ ਵੀ ਤੁਹਾਡੀ ਕੀ ਹੈ ਜਿਹੜਾ ਮੇਨ ਪਖੰਮ ਜਿਹੜਾ ਹੈਗਾ ਨਾ ਵਿੱਚੋਂ ਜੇ ਆਪਣਾ ਗਵਰਨਮੈਂਟ ਦੇ ਵਿੱਚ ਜਿਹੜਾ ਡਿਵੀਜ਼ਨ ਬਣਾਉਂਦਾ ਹੀ ਹੈ ਕਿ ਇਹ ਅਸੀਂ ਸਿਰਫ ਉੱਥੇ ਬੈਠੇ ਨਾਮ ਲਈ ਨਹੀਂ ਬੈਠੇ, ਉੱਥੇ ਸਿਰਫ ਇਸ ਕਰਕੇ ਵੀ ਹੈ ਕਿ ਜਿਹੜੀਆਂ ਆਪਣੀਆਂ ਅੱਗੇ ਮੰਗਾਂ ਰੱਖੀਆਂ ਜਾਣ। ਅਸੀਂ ਇਸ ਕੰਟਰੀ ਨੂੰ ਬਹੁਤ ਕੁਛ ਦਿੱਤਾ। ਇਹ ਨਾ ਸੋਚੋ ਕਿ ਅਸੀਂ ਇਹਨਾਂ ਦੇ ਕੋਈ ਇਹਨਾਂ ਦੇ ਅਸੀਂ ਰਿਣੀ ਇਸ ਗੱਲੋਂ ਇਹਨਾਂ ਦਾ ਥੈਂਕ ਯੂ ਕਰਦੇ ਹਾਂ ਕਿ ਸਾਨੂੰ ਇਹਨਾਂ ਨੇ ਓਪਰਚੁਨਿਟੀ ਇੱਥੇ ਦਿੱਤੀ ਹੈ, ਪਰ ਅਸੀਂ ਆਪਣੇ ਹੀ ਤੌਰ ਤੇ ਖੜੇ ਹੋਏ ਹਾਂ ਇੱਥੇ। ਅਸੀਂ ਇਹਨਾਂ ਦਾ ਟੈਕਸ ਪੇ ਕਰ ਰਹੇ ਹਾਂ, ਉਹ ਟੈਕਸ ਤੇ ਕੰਟਰੀ ਚੱਲਦਾ। ਠੀਕ ਹੈ ਜੀ। ਸਾਡੇ ਕੁਛ ਹੱਕ ਵੀ ਹੈ। ਬਿਲਕੁਲ ਠੀਕ ਹੈ ਜੀ। ਉਹ ਹੱਕ ਨੂੰ ਕਿੱਦਾਂ ਅੱਗੇ ਰੱਖਣਾ ਉਹਦੇ ਲਈ 2-3 ਡਿਫਰੈਂਟ ਤਰੀਕੇ ਹੈਗੇ ਨੇ, ਉਹਦੇ ਥਰੂ ਅਸੀਂ ਚੱਲ ਰਹੇ ਹਾਂ। ਠੀਕ ਹੈ ਨਾ ਜੀ। ਜੇ ਗੌਰਮੈਂਟ ਦੇ ਵਿੱਚ ਅੱਗੇ ਟੈਕਲ ਕੀਤਾ, ਜਿੱਦਾਂ ਅੱਗੇ ਜਿਹੜੇ ਵੀਜ਼ੇ ਆਏ ਉਹ ਇਕੱਲੇ ਗੌਰਮੈਂਟ ਆਪ ਨਹੀਂ ਕੀਤੇ, ਉਹ ਬਹੁਤ ਲੋਕਾਂ ਨੂੰ ਭੁਲੇਖਾ ਕਿ ਜਿਸ ਦਾ ਆਰਡਨ ਉਹ ਕਰ ਗਈ ਆ ਜੀ। ਪਰ ਗਵਰਨਮੈਂਟ ਨੂੰ ਫੋਰਸ ਵੀ ਕੀਤਾ ਗਿਆ। ਫੋਰਸ ਐਕਚੁਅਲੀ ਨੈਸ਼ਨਲ ਐਮਪੀ ਨਹੀਂ ਕੀਤਾ ਸੀ ਤੇ ਉਹ ਨੈਸ਼ਨਲ ਐਮਪੀ ਨੂੰ ਫੋਰਸ ਜਿਹੜਾ ਕੀਤਾ ਗਿਆ ਉਹ ਸਾਡੇ ਹੀ ਅਦਾਰੇ ਜਿਹੜੇ ਅੱਗੇ ਹੈਗੇ ਆ ਉਹਨਾਂ ਨੇ ਕੀਤਾ। ਠੀਕ ਹੈ ਜੀ। ਜਿਹੜੇ ਪ੍ਰੈਜੈਂਟੇਸ਼ਨ ਕਰ ਰਹੇ ਹਾਂ ਹਾਂਜੀ, ਥੋੜਾ ਜਿਹਾ ਅਸੀਂ ਜੇ ਕਹਿ ਦਈਏ ਕਿ ਥਰੂ ਨਿਊਜ਼ੀਲੈਂਡ ਇੰਡੀਅਨ ਸੈਂਟਰਲ ਐਸੋਸੀਏਸ਼ਨ ਹੋ ਗਈ, ਅਸੀਂ ਉੱਥੇ ਵੀ ਆਫਿਸਰ ਹਾਂ। ਠੀਕ ਹੈ ਜੀ। ਉਹ ਥਰੂ ਉਹ 'ਚ 19-20 ਬ੍ਰਾਂਚਿਸ ਹੈਗੀਆਂ ਜਿਹੜੀਆਂ ਵੀਕੀ ਬ੍ਰਾਂਚਿਸ ਜਿਹੜੀਆਂ ਉਹ ਸਾਰਾ ਇੱਕ ਉਹ ਪੱਖ ਤੋਂ ਜਾ ਸਕਦੇ ਅਸੀਂ। ਦੂਜੇ ਪਾਸਿਓਂ ਅਸੀਂ ਇੰਡੋਨੈਟ ਦੇ ਵਿੱਚ ਜਿਹੜੇ ਨੈਸ਼ਨਲ ਦੇ ਵਿੱਚ ਬੈਠੇ ਉੱਧਰੋਂ ਪ੍ਰੈਸ਼ਰ ਪਾ ਸਕਦੇ। ਸਿੱਧਾ ਐਮਪੀ ਨੂੰ ਦੱਸੇ ਕਹਿੰਦੇ ਵੀ ਸਾਡੀ ਜਿਹੜੀ ਰੀਅਲ ਪ੍ਰੋਬਲਮ ਉਹ ਸਿੱਧੀ ਜਾ ਕੇ ਅਸੀਂ ਇਹਨਾਂ ਨੇ ਇੰਨਾ ਕੁ ਹੈਗਾ ਕਿ ਸਾਨੂੰ ਕੋਈ ਬਾਕੀ ਦਰਵਾਜ਼ਿਆਂ ਦੇ ਥਰੂ ਨਹੀਂ ਜਾਣਾ ਪੈਂਦਾ, ਸਾਨੂੰ ਸਿੱਧਾ ਅਸੀਂ ਐਂਟਰ ਕਰਕੇ ਇਹਨਾਂ ਨੂੰ ਦੱਸ ਸਕਦੇ ਹਾਂ ਕਿ ਸਾਨੂੰ ਆਹ ਚੀਜ਼ ਚਾਹੀਦੀ ਹੈ। ਸਾਨੂੰ ਪੁੱਛਿਆ ਵੀ ਜਾਂਦਾ ਵੀ ਤੁਹਾਡੀ ਕਮਿਊਨਿਟੀ ਨੂੰ ਕੀ ਚਾਹੀਦਾ ਤੇ ਉਹਦੇ ਹਿਸਾਬ ਨਾਲ ਜੇ ਅਸੀਂ ਉਹਨੂੰ ਰੱਖ ਇਹੋ ਕਹੀ ਜਾਈਏ ਕਿ ਹਾਂਜੀ ਜੀ ਉਹ ਆ ਗਿਆ ਸੀ, ਉਹਨਾਂ 4 ਫੋਟੋਆਂ ਖਿਚਾ ਲੀਆਂ। ਦੇਖੋ ਮੇਰਾ ਸਵਾਲ ਤੁਹਾਨੂੰ ਤਾਂ ਹੈ ਕਿ ਕੱਲ ਨੂੰ ਤੁਸੀਂ ਲੋਕਾਂ ਦੀ ਆਵਾਜ਼ ਬਣਨਾ ਹੈ। ਸਮੇਂ ਦਾ ਕੁਝ ਨਹੀਂ ਪਤਾ ਹੁੰਦਾ, ਕੱਲ ਨੂੰ ਤੁਹਾਨੂੰ ਟਿਕਟ ਮਿਲ ਜੇ, ਸਮੇਂ ਦਾ ਕੁਝ ਨਹੀਂ ਪਤਾ ਹੁੰਦਾ ਜੀ। ਪਲੀਜ਼ ਕੈਰੀ ਔਨ ਕਰੋ ਜੀ। ਹਾਂਜੀ ਦੇਖੋ ਲਾਡੀ ਸੀਟ ਸੂਟ ਦਾ ਤੇ ਕੋਈ ਨਹੀਂ। ਠੀਕ ਹੈ। ਦੇਖੋ ਜਿੱਥੋਂ ਤੱਕ ਅਸੀਂ ਕਰ ਸਕਦੇ ਆਪਣੇ ਸਾਡੇ ਹੱਥ ਪਾਈ ਮਾਰ ਸਕਦੇ ਉਹ ਜ਼ਰੂਰ ਮਾਰਾਂਗੇ। ਠੀਕ ਹੈ ਜੀ। ਅਸੀਂ ਉਹ ਉਹਨਾਂ ਬੰਦਿਆਂ ਚੋਂ ਤਾਂ ਹੈ ਨਹੀਂ ਕਿ ਪਿੱਛੇ ਬੈਠ ਕੇ ਆਪਾਂ ਗੱਲ ਕਰਾਂਗੇ। ਠੀਕ ਹੈ। ਜਿੰਨਾ ਹੋਊਗਾ ਤਾਂ ਅਸੀਂ ਝੰਡਾ ਆਪ ਚੱਕਾਂਗੇ ਅੱਗੇ ਹੋ ਕੇ। ਠੀਕ ਹੈ। ਇਹ ਗਰੰਟਿਡ ਆ। ਜਿੱਥੇ ਤੱਕ ਲੜਿਆ ਜਾਊਗਾ, ਜੇ ਇਹ ਗਵਰਨਮੈਂਟ ਵੀ ਕੁਛ ਨਹੀਂ ਕਰਦੀ ਇਹਨਾਂ ਖਿਲਾਫ ਵੀ ਲੜਿਆ ਜਾਊਗਾ। ਵੈਰੀ ਗੁੱਡ। ਸਾਡੇ ਮਾਮੇ ਦੇ ਪੁੱਤ ਨਹੀਂ ਆ। ਠੀਕ ਹੈ ਜੀ। ਤੇ ਜੇ ਇਹ ਆਪਣੇ ਭਾਈਚਾਰੇ ਨਾਲ ਖੜੇ ਹਾਂ ਜੀ, ਜੇ ਅਸੀਂ ਆਪਣੇ ਭਾਈਚਾਰੇ ਕਰਕੇ ਖੜੇ ਆ, ਬਿਲਕੁਲ ਭਾਈਚਾਰੇ ਦੇ ਨਾਲ ਖੜੇ ਆ, ਭਾਈਚਾਰੇ ਕਰਕੇ ਹੀ ਖੜੇ ਆ। ਠੀਕ ਹੈ ਜੀ। ਜੇ ਕੱਲ ਨੂੰ ਇਹ ਸਾਡੇ ਖਿਲਾਫ ਕੁਛ ਕਰਦੇ ਜਾਂ ਸਾਨੂੰ ਲੱਗਦਾ ਵੀ ਸਾਡੇ ਨੀਤੀਆਂ ਇਹਨਾਂ ਦੀਆਂ ਸਾਡੇ ਲਈ ਠੀਕ ਨਹੀਂ ਆ, ਪਹਿਲਾਂ ਤੇ ਅਸੀਂ ਸਿੱਧੇ ਤਰੀਕੇ ਨਾਲ ਗੱਲ ਕਰਾਂਗੇ ਤੇ ਫਿਰ ਇਹਨਾਂ ਦੇ ਪੁੱਠੇ ਵੀ ਚੱਲ ਸਕਦੇ ਹਾਂ। ਵੈਰੀ ਗੁੱਡ। ਠੀਕ ਹੈ ਜੀ। ਠੀਕ ਹੈ ਜੀ। Tama, is there any changes going to happen in the immigration in terms of the parents' visa so that they can have the permanent residency easily and then they don't have to be worried about leaving the country after every 6 months?
I don't actually know the full answer to that because that's in Erica Stanford's portfolio. She's the spokesperson for immigration in the National Party. But I know that my constituents in Hamilton West are very keen to see more support for parents to be here for longer, particularly those who are the only child. So I've talked with a lot of, for example, Chinese folks living in Hamilton West and my constituents, and they might be the only child of parents who might be 75 or 80 living in China. Yes. So I've had that message, and that's the sort of message that I'm conveying to Erica Stanford as our spokesperson for immigration, and I think she's probably preparing something in that regard. Okay. Thank you. ਇਹਦੇ ਉੱਤੇ ਮੈਂ ਇੱਕ ਹੋਰ ਚੀਜ਼ ਦੱਸਣਾ ਵਿੱਚ ਜੀ, ਐਡ please, ਕਰਨਾ sir. ਚਾਹੁੰਦਾ ਹਾਂਜੀ। ਤਾਂ ਲਾਡੀ ਪਿਛਲੇ ਕੁਐਸਚਨ ਨੂੰ ਆ ਕੇ ਤੇ ਟਾਮਾ ਪਟਾਕਾ ਦੇ ਜਿਹੜੇ ਕੁਐਸਚਨ ਨੂੰ ਅੱਗੇ ਲਿਬਰ ਕਰਕੇ ਸਾਡੇ ਨਾਲ ਦਾ ਹੀ ਗਰੁੱਪ ਇੱਕ ਜਿਹੜਾ ਜਿੱਦਾਂ ਇੰਡੋਨੈਟਸ ਹੈ ਇਹਦੇ ਵਿੱਚ ਹੈਗਾ ਨਿਊਜ਼ੀਲੈਂਡ ਚਾਈਨੀਜ਼ ਗਰੁੱਪ ਜੀ, ਬਿਲਕੁਲ। ਜਿਹੜਾ ਸਾਡੇ ਨਾਲ ਕੰਧੇ ਨਾਲ ਕੰਧਾ ਲੰਬਾ ਕੇ ਚੱਲ ਰਿਹਾ ਹੁਣ ਖਾਸ ਵੀ ਕਰਕੇ ਚੱਲ ਰਿਹਾ? ਪੋਸਟ ਹਾਂਜੀ ਪੋਸਟ ਕੋਵਿਡ ਠੀਕ ਹੈ ਜੀ ਜਿਹੜੀਆਂ ਸਾਡੀ ਪ੍ਰੋਬਲਮਸ ਹੈ ਸੇਮ ਹੈ ਚਾਈਨੀਜ਼ ਦੀਆਂ ਜੀ ਠੀਕ ਹੈ ਜੀ ਉਹਨਾਂ ਦੇ ਵੀ ਆਪਣਾ ਫੈਮਿਲੀ ਓਰੀਐਂਟਡ ਨੇ ਸਾਰੇ ਉਹ ਜਿਹੜੀਆਂ ਪ੍ਰੋਬਲਮ ਤੇ ਬਾਕੀ ਜਿਹੜੀਆਂ ਛੋਟੀਆਂ ਕਮਿਊਨਿਟੀਆਂ ਜਿੱਦਾਂ ਕੰਬੋਡੀਅਨ ਹੋ ਗਏ ਜਾਂ ਹੋਰ ਹੈਗੇ ਕੋਰੀਅਨ ਹੈਗੇ ਉਹਨਾਂ ਦੀਆਂ ਵੀ ਸਿਮਿਲਰ ਪ੍ਰੋਬਲਮਸ ਹੈ ਉਹ ਗਰੁੱਪ ਛੋਟੇ ਨੇ ਇਸ ਕਰਕੇ ਉਹਨਾਂ ਦੀ ਕੋਈ ਰਿਪਰੈਜ਼ੈਂਟੇਸ਼ਨ ਪਾਰਟੀ 'ਚ ਨਹੀਂ ਹੈਗੀ ਪਰ ਉਹ ਸਾਡੇ ਕੋਲ ਉਹਨਾਂ ਦੀਆਂ ਪ੍ਰੋਬਲਮਸ ਪਈਆਂ ਉਹ ਵੀ ਨਾਲ ਲਾ ਕੇ ਇਹ ਨਹੀਂ ਇਕੱਲੀ ਕਿ ਅਸੀਂ ਇੱਕ ਇਹਨੂੰ ਅਸੀਂ ਜਿਹੜੀ ਇਸ ਕਰਕੇ ਸਾਡਾ ਇਹਦੇ 'ਚ ਜ਼ੋਰ ਜ਼ਿਆਦਾ ਲੱਗਾ ਹੋਇਆ ਕਿਉਂਕਿ ਸਾਡੀ ਐਕਚੁਅਲੀ ਸਾਰੀਆਂ ਪ੍ਰੋਬਲਮ ਇਕੱਠੀਆਂ ਇੱਕੋ ਜਿਹੀਆਂ ਹੀ ਤੇ ਉਹ ਇਮੀਗ੍ਰੇਸ਼ਨ ਦੀ ਪ੍ਰੋਬਲਮ ਚਾਈਨੀਜ਼ ਦੀ ਵੀ ਸੇਮ ਹੈ ਸਾਡੇ ਇੰਡੀਅਨ ਨਾਲ ਠੀਕ ਹੈ ਜੀ ਪੇਰੈਂਟਸ ਵਾਲਾ ਕੈਟਾਗਰੀ ਵੀ ਸੇਮ ਹੈ ਤੇ ਇਹ ਅਸੀਂ ਇਕੱਲੇ ਨਹੀਂ ਕਰ ਰਹੇ ਉਹ ਵੀ ਹੀ ਫੋਰਸ ਨਾਲ ਸਾਡੇ ਕਰ ਰਹੇ ਨੇ ਤੇ ਇਹਦਾ ਮਤਲਬ ਇਕੱਲੀ ਆਵਾਜ਼ ਸਿਰਫ ਇੰਡੀਅਨਸ ਦੀ ਨਹੀਂ ਆ ਇਹ ਬਾਕੀ ਸਾਰੇ ਲਾ ਲਓ ਕਿ ਸਾਊਥ ਈਸਟ ਏਸ਼ੀਆ ਸਾਰੇ ਦੀ ਹੀ ਹੈਗੀ ਆ ਆਵਾਜ਼ ਠੀਕ ਹੈ ਜੀ Tama, according to national's recent policies, mobile phone are going to be restricted from the schools. Do you think it is a step towards achieving educational goals for our young people? Well, yes. The answer is yes. The first thing is, even I get distracted by my mobile phone, and I'm sure these two young men do as well. That's why we don't have any mobile phones while we're in our interview with you. So it's very easy to get distracted. And mobile phones can be good for educational purposes, but often they're used for entertainment purposes. And that's where we've got an imbalance with children and phones. It's often more for entertainment and less for education. And there's international research by UNESCO and others that show that it's better not to have mobile phones during school time or during classes. So what we've said as the National Party is actually there are many schools who already have a ban on mobile phones either in the class or at school. There's a great school in Napier called St Joseph's Māori Girls College. The principal has been there since 1969, teaching and the principal. And she has one rule, no mobile phones are allowed at school. It's easy, everybody understands the rule, and the girls are focused on what they need to focus on, which is education in school, rather than hours of entertainment. Now, we have said that we would like to see this implemented, and we will leave schools to figure out how to do it, but it needs to be implemented. When you see what's happening in schools right now with the lack of attendance, the lack of retention, the lack of achievement, one of the reasons why we believe that is the case is that young people are distracted. And their focus is on a tweet, on Instagram, on YouTube. I don't know if they're watching the National Party TikToks, but they get distracted easily. So do we. We get distracted easily. So what we're saying is if we want to change educational attendance, retention, achievement, we have to start moving dials. We have to have targets. We have to have bans on mobile phones in the classroom. There's plenty of computers and other things that schools already use. That's fine. But mobile phones can take children to another place rather than the focus on learning. So that's where we come from. Now, other countries, they might do other things, but we know in some countries this is happening and it's having a positive effect. ਰਾਵਤ ਸਾਹਿਬ ਕਹਿੰਦੇ ਫੋਨਾਂ ਤੇ ਬੈਨ ਲਗਾਓਗੇ ਨਿਆਣਿਆਂ ਦੇ ਜਿਹੜੇ ਫੋਨ ਹੈ ਉਹ ਨਹੀਂ ਚੱਲਣਗੇ ਹੁਣ ਜਵਾਕ ਜਿਹੜੇ ਹੈ ਉਹ ਸਕੂਲਾਂ ਦੇ ਵਿੱਚ ਫੋਨ ਨਹੀਂ ਲੈ ਕੇ ਜਾ ਪਾਣਗੇ ਜੇਕਰ ਸਰਕਾਰ ਬਣਦੀ ਹੈ ਤੁਹਾਡਾ ਕੀ ਉਹਦੇ ਤੇ ਰਹੇਗਾ ਵਿਚਾਰ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ ਮੈਂ ਤਾਂ ਕਹਿੰਦਾ ਟੀਚਰਾਂ ਦੇ ਵੀ ਬੰਦ ਕਰਨੇ ਚਾਹੀਦੇ ਜੀ ਇਹਦਾ ਦੇਖੋ ਜੀ ਫਿਰ ਗੱਡੀ ਕਿਵੇਂ ਚੱਲੇਗੀ ਜੀ ਦੇਖੋ ਜਦੋਂ ਅਸੀਂ ਇੱਥੇ ਇੱਕ ਬਹੁਤ ਜਿੱਦਾਂ ਅਸੀਂ ਮੀਟਿੰਗ ਕਰਦੇ ਆ ਜੀ
ਠੀਕ ਹੈ ਜੀ ਮੀਟਿੰਗ ਕਰਦੇ ਹਾਂ ਅਸੀਂ ਇੱਕ ਰੂਲ ਕਰਦੇ ਹਾਂ ਕਿ ਹਾਂਜੀ ਜੀ ਪਲੀਜ਼ ਫੋਨ ਆਪਣੇ ਸਾਇਲੈਂਟ ਕਰਕੇ ਸਾਈਡ ਤੇ ਰੱਖੋ ਪ੍ਰੋਟੋਕੋਲ ਬਣਿਆ ਹੋਇਆ ਠੀਕ ਹੈ ਜੀ ਆਪਾਂ ਨਾਰਮਲ ਤੇ ਇੱਥੇ ਆਪਾਂ ਰੋਜ਼ ਡੇਲੀ ਬਿਜ਼ਨਸ 'ਚ ਆਪਾਂ ਜਾਂ ਕਿਤੇ ਵੀ ਕਿਤੇ ਗੱਲਬਾਤ ਕਰਦੇ ਜੇ ਕੋਈ ਮੀਟਿੰਗ ਜਾਂਦੇ ਆਪਾਂ ਪਹਿਲਾ ਕੰਮ ਕਰਦੇ ਹਾਂ ਜੀ ਫੋਨ ਬੰਦ ਕਰਕੇ ਜਾਂ ਸਾਇਲੈਂਟ ਕਰਕੇ ਸਾਈਡ ਤੇ ਰੱਖੋ ਜੀ ਬਿਲਕੁਲ ਕਿਉਂਕਿ ਉਹਦੀ ਡਿਸਟਰੈਕਸ਼ਨ ਨਾ ਹੋਵੇ ਹੁਣ ਇਹੋ ਹੀ ਅਪਲਾਈ ਕਰੋ ਜੀ ਕਲਾਸਰੂਮ ਤੇ ਜੇ ਤੁਹਾਡਾ ਫੋਨ ਟਿੰਗ ਪੈਂਗ ਕਰੀ ਜਾਣਾ ਤੁਸੀਂ ਕਿੱਦਾਂ ਧਿਆਨ ਦੇ ਸਕਦੇ ਹੋ ਕਿ ਮਾਈਂਡ ਵੀ ਤੁਹਾਡਾ ਕਹਿੰਦੇ ਘੁੰਮ ਜਾਂਦਾ ਉਧਰ ਫਿਰ ਜਿਹੜੀ ਤੁਹਾਨੂੰ ਪਤਾ ਜੀ ਇੱਥੇ ਲਿਟਰੇਸੀ ਨਿਊਮਰੇਸੀ ਦਾ ਲੋਐਸਟ ਰੇਟ ਆ ਜੀ ਠੀਕ ਹੈ ਉਹਦੇ ਰੀਜ਼ਨਸ ਵੀ ਹੈਗੇ ਆ ਨਾ ਠੀਕ ਹੈ ਜੀ ਕਿਉਂਕਿ ਜਿਹੜੀ ਉਹ ਐਂਟਰਟੇਨਮੈਂਟ ਬਾਹਰੋਂ ਮਿਲ ਰਹੀ ਆ ਉਹ ਗਲਤ ਆ ਜੀ ਉਹਨੂੰ ਹੀ ਬੰਦ ਕਰਨ ਲਈ ਮੇਰੇ ਖਿਆਲ ਇੱਕ ਲਈ ਬਹੁਤ ਤਰੀਕਾ ਵਧੀਆ ਫੋਨ ਬਹੁਤ ਜ਼ਰੂਰੀ ਨੇ ਲਿੰਕ 'ਚ ਰਹਿਣ ਲਈ ਬਿਲਕੁਲ ਠੀਕ ਹੈ ਜੀ ਉਹਦੇ ਹੋਰ ਤਰੀਕੇ ਹੈਗੇ ਆ ਠੀਕ ਹੈ ਜੀ ਸਕੂਲ ਸਿਰਫ ਕਲਾਸਿਸ 'ਚ ਬੰਦ ਕਰ ਰਿਹਾ ਜਾਂ ਕੁਛ ਹੈ ਠੀਕ ਹੈ ਉਹਨੂੰ ਉਸ ਮੇਰੇ ਖਿਆਲ ਨਾਲ ਜਿਹੜਾ ਉਹਨੂੰ ਪੋਜ਼ਿਟਿਵ ਲੈਣਾ ਚਾਹੀਦਾ ਤੇ ਵੈਸੇ ਮੇਰੇ ਖਿਆਲ ਸੇ ਤਾਂ ਪਹਿਲਾਂ ਹੀ ਚਾਹੀਦਾ ਸੀ ਕਿ ਸਕੂਲਾਂ ਨੂੰ ਇਹ ਤੁਹਾਡੇ ਕਲਾਸਰੂਮ 'ਚ ਨਹੀਂ ਹੈ ਪਰ ਅਨਫੋਰਚੂਨੇਟਲੀ ਬਾਕੀ ਬਹੁਤ ਸਾਰੇ ਬੱਚੇ ਜਿਹੜੇ ਆ ਕਲਾਸਾਂ 'ਚ ਲੈ ਕੇ ਜਾਂਦੇ ਨੇ ਠੀਕ ਹੈ ਜੀ ਤੇ ਉਹ ਇਹ ਤਾਂ ਸ਼ੁਰੂ ਤੋਂ ਹੀ ਚਾਹੀਦਾ ਸੀ ਕਿ ਤੁਸੀਂ ਆਪਣੇ ਫੋਨ ਜੇ ਤੁਹਾਡੇ ਕੋਲ ਹੈਗਾ ਵੀ ਆ ਤਾਂ ਤੁਸੀਂ ਆਪਣੇ ਲੋਕਰ 'ਚ ਰੱਖ ਕੇ ਆਓ ਜੀ ਤੇ ਇਹਦੇ ਨਾਲ ਮੇਰੇ ਖਿਆਲ ਨਾਲ ਕਾਫੀ ਡਿਸਟਰੈਕਸ਼ਨ ਘਟੂਗੀ ਉਹਨਾਂ ਦਾ ਥੋੜਾ ਫੋਕਸ ਪੜ੍ਹਾਈ ਵੱਲ ਵੀ ਜਾਏਗਾ ਉਹਦੇ 'ਚ ਇਹ ਹੋਊਗਾ ਕਿ ਗਾਂ ਅੱਗੇ ਫਿਰ ਜਿਹੜੀ ਪਨੀਰੀ ਹੈ ਥੋੜੀ ਜਿਹੀ ਕਹਿੰਦੇ ਵੀ ਵਧੀਆ ਕਿਸਮ ਦੀ ਨਿਕਲੂਗੀ ਫਿਰ ਉਹ ਜਿਹੜੇ ਅੱਗੇ ਐਜੂਕੇਸ਼ਨ ਲੈਵਲ ਵਧੇਗਾ ਐਜੂਕੇਸ਼ਨ ਵਧੇਗਾ ਤੇ ਸਾਰਾ ਕੁਛ ਆ ਠੀਕ ਹੈ ਜੀ ਇਸ ਕਰਕੇ ਮੇਰੇ ਖਿਆਲ ਨਾਲ ਇੱਕ ਆਪਾਂ ਇਹਨੂੰ ਪੋਜ਼ਿਟਿਵ ਸਟੈਪ ਦੇਖ ਸਕਦੇ ਹਾਂ ਇੱਕ ਬੰਨੇ ਲੈਣ ਲਈ ਠੀਕ ਹੈ ਜੀ ਤੇ ਉਹਦੇ ਬਾਕੀ ਜਿਹੜੀ ਉਹਨਾਂ ਨੂੰ ਜਿਹੜਾ ਇੰਟਰਨੈਟ ਜਾਂ ਜਿਹੜੇ ਲਈ ਐਕਚੁਅਲੀ ਜਿਹੜੀ ਸਾਨੂੰ ਉਹਦਾ ਫਾਇਦਾ ਹੋ ਸਕਦਾ ਉਹ ਆਲਰੇਡੀ ਸਕੂਲ ਕਰ ਰਹੇ ਨੇ ਲੋਕਾਂ ਬੱਚਿਆਂ ਕੋਲ ਪੈਡ ਹੈਗੇ ਨੇ ਆਈਪੈਡਸ ਹੈਗੇ ਨੇ ਜਾਂ ਲੈਪਟਾਪਸ ਹੈਗੇ ਪੜ੍ਹ ਰਹੇ ਆ ਉਹਦੇ 'ਤੇ ਬੈਨ ਨਹੀਂ ਹੈਗਾ ਠੀਕ ਹੈ ਨਾ ਸਕੂਲ ਦੇ ਫੋਨ 'ਤੇ ਬੈਨ ਆ ਠੀਕ ਹੈ ਨਾ ਇਹਦਾ ਮਤਲਬ ਉਹਨਾਂ ਨੂੰ ਅਸੀਂ ਇਹ ਤਾਂ ਨਹੀਂ ਮਨਾ ਕਰ ਰਹੇ ਕਿ ਤੁਸੀਂ ਆਪਣੀਆਂ ਜਿਹੜੀਆਂ ਤੁਹਾਡੀਆਂ ਮਿਲੀਆਂ ਹੋਈਆਂ ਅਸਾਈਨਮੈਂਟਸ ਉਹ ਨਾ ਕਰੋ ਅਸਾਈਨਮੈਂਟਸ ਕਰੋ ਸਾਰਾ ਕੁਝ ਕਰੋ ਪਰ ਜਿਹੜਾ ਐਕਚੁਅਲੀ ਸਕੂਲ ਟਾਈਮ ਦੇ ਉੱਤੇ ਪੜ੍ਹਾਈ ਵੱਲ ਫੋਕਸ ਬੱਚਿਆਂ ਦਾ ਹੋਣਾ ਜ਼ਰੂਰੀ ਹੈ ਤਾਂ ਨੈਸ਼ਨਲ ਪਾਰਟੀ ਨੇ ਇਹ ਏਜੰਡਾ ਰੱਖਿਆ ਹਾਂਜੀ ਜੀ ਜੀ ਕਰੋ Can I make a couple more comments on this? Sure. You know, the actual attendance of young people at school in New Zealand is very low. Yeah. Yes. So if you have a look at term 4 last year, it's just under 50% of school kids, young people, went to school regularly. 38 out of 100 Māori kids. That is absolutely disappointing, but it's not helping our society today or in 10 years or in 30 years if children don't go to school or aren't engaged in something. Yes. They might be on trade training or political, that's okay, that's fine, okay? But once you have a situation where kids aren't going to school, all of a sudden, what are they doing? What are the parents doing? Do they have to look after these kids that are of a school age? It's different when they're little. That's different. But what we say is you've got to get children to school. Once you get children to school, you've got to get them into learning. And that's a responsibility of families, whānau, parents, teachers, and the children themselves. It's not one person, it's a whole community. Now, when you have a cell phone, especially a smartphone, he's probably got an iPhone 22. I've only got an iPhone 13. What happens is that your society goes into the phone rather than talking like we are today. So instead of having strong social relationships, all of a sudden you've got a technological relationship that is different. And the world cannot rely just on technological relationships. We've got to rely on face-to-face, chief-to-chief, person-to-person. That's when you build a strong community. Tama, how will you ensure people that National will deliver the outcomes so that they can rely and vote for National? Well, the first thing is we've got to get the country back on track and get National into government. So that means 2 ticks blue for the election. That's the first thing. The second thing is we have to be held accountable as members of Parliament. Can't be just Tama flying a blue flag and then off to Wellington every day. That's not where I'm at, and I don't think it's where the National Party is at. So people like yourselves who are voters actually have to hold us accountable. That's really important. We have to represent the electorates we serve. I serve Hamilton West. But we have to make sure that we are engaged and getting the guidance from our voters, rather than just saying, I've got an idea in my mind, now I'm going to do it. No, you've got to actually talk with people and listen more than you talk. Yes. And be held accountable through the different mechanisms. The number one mechanism is the election.
That's the most important mechanism. But there are others as well, whether or not that's weekly check-ins or monthly town hall meetings or other things to hold us accountable. The third thing is that we are saying these are the policies, this is what we believe in. It may be that we need a partner in order to form government, and things may adjust slightly, but be transparent about what we're trying to achieve, and don't say this is the idea and the country has to believe us. That's what's happened with light rail in Auckland. $30 billion idea, nobody is really believing anything will happen, not 1 kilometre after 6 years of talking about it. Yeah. Okay, so in my culture, there is a proverb. Kaki hohonu, pāpaku wawa. Long throat, short muscle. What that means is, don't keep talking about things. Actually get on and muscle up and do it. And that's what the National Party has done in the past, but we need to do that today and into the future. We can't rely on the past for what we're going to do in the future. We actually have to take action and be held accountable. ਰੰਧਾਵਾ ਸਾਹਿਬ ਰਵਾਨਗੀ ਵੱਲ ਨੂੰ ਜਾ ਰਹੇ ਹਾਂ ਆਪਾਂ ਤੇ ਜਾਂਦੇ ਜਾਂਦੇ ਕੋਈ ਪਿਆਰਾ ਜਿਹਾ ਮੈਸੇਜ ਤੇ ਮੇਰਾ ਲਾਸਟ ਤੁਹਾਨੂੰ ਸਵਾਲ ਰਹੇਗਾ ਵੀ ਨੈਸ਼ਨਲ ਪਾਰਟੀ ਨੂੰ ਵੋਟ ਕਿਉਂ ਦੇਣਾ ਚਾਹੀਦਾ ਹੈ 2023 ਦੀਆਂ ਚੋਣਾਂ ਦੇ ਵਿੱਚ ਪਲੀਜ਼। ਦੇਖੋ ਜੀ ਤਮਾ ਨੇ ਲਾਸਟ ਇੱਕ ਚੀਜ਼ ਕਹੀ ਆ ਜੀ ਵੀ ਤੁਸੀਂ ਜੇ ਜਿਤਾ ਵੀ ਦਿੱਤਾ ਇਹਦਾ ਇਹ ਨਹੀਂ ਮਤਲਬ ਵੀ ਬਾਕੀ ਚੁੱਪ ਕਰਕੇ ਵੀ ਜਿੱਦਾਂ ਆਪਣੇ ਇੰਡੀਆ 'ਚ ਜਿਹੜੇ ਮੁੜ ਕੇ ਐਮਪੀ ਨੂੰ ਤੇ ਲੱਭਣ ਲਈ ਵੀ ਤੁਹਾਨੂੰ ਸਿਫਾਰਸ਼ਾਂ ਪਾਉਣੀਆਂ ਪੈਂਦੀਆਂ ਜਿਹਨੂੰ ਤੁਸੀਂ ਵੋਟ ਜਿਹੜਾ ਕਈ ਵਾਰੀ ਪੋਸਟਰ ਵੀ ਲਾਉਣੇ ਪੈਂਦੇ ਹਾਂਜੀ ਹੱਥ ਜੋੜ ਕੇ ਤੁਹਾਡੇ ਕੋਲ ਵੋਟਾਂ ਮੰਗਣ ਆਇਆ ਮੁੜ ਕੇ ਤੁਸੀਂ ਜਾ ਕੇ ਉੱਥੇ ਖੜੇ ਰਹੋ 3 ਦਿਨ ਤੇ ਤੁਹਾਨੂੰ ਹੁਣ ਉਹਨੇ ਕਿਹਾ ਕਿ ਸਾਨੂੰ ਹੈਲਡ ਰਿਸਪੌਂਸਿਬਲ ਰੱਖੋ ਜੀ। ਇਹਦਾ ਮਤਲਬ ਇਹਦੇ ਇਸੇ ਬੇਸ ਤੇ ਅਸੀਂ ਇਹਨਾਂ ਨੂੰ ਫੜਦੇ ਹਾਂ ਇਸੇ ਬੇਸ ਤੇ ਹੀ ਸਾਡੀ ਕਮਿਊਨਿਟੀ ਜਦੋਂ ਸਾਡੇ ਕੋਲ ਕੋਈ ਪ੍ਰੋਬਲਮ ਲੈ ਕੇ ਆਉਂਦਾ ਅਸੀਂ ਇਹਨਾਂ ਕੋਲ ਲੈ ਕੇ ਜਾਂਦੇ ਜਾਂ ਉਸ ਦਾ ਵੀ ਅਸੀਂ ਕਹਿ ਦਿੰਦੇ ਵੀ ਜਾ ਕੇ ਉਹਨੂੰ ਰਿੰਗ ਕਰ ਲਓ ਤੁਹਾਡੀ ਗੱਲ ਸੁਣੂਗਾ ਇਹਦਾ ਮਤਲਬ ਸੁਣੂਗਾ। ਅਸੀਂ ਕੈਂਡੀਡੇਟ ਵੀ ਉਸੇ ਤਰ੍ਹਾਂ ਹੀ ਸਿਲੈਕਟ ਕੀਤੇ ਨੇ ਜਿਹੜੇ ਖੜੇ ਕੀਤੇ ਹੈ ਕਿ ਜਿਹੜੇ ਅਪਰੋਚੇਬਲ ਆ ਜਿਹੜਾ ਬੰਦਾ ਅਪਰੋਚੇਬਲ ਨਹੀਂ ਅਸੀਂ ਉਹਨੂੰ ਲੈ ਕੇ ਕਰਨਾ ਜਿਹਦਾ ਮਿਲਣਾ ਸੌਖਾ ਹੈ ਜਿਹਨੂੰ ਮਿਲਣਾ ਸੌਖਾ ਜਿਹੜਾ ਕੁਝ ਕਰੇ ਵੀ ਅੱਗੇ ਜੀ ਐਗਜ਼ਾਮਪਲ ਹੈਗੀ ਆ ਜੀ ਹਰ ਕੋਈ ਮੇਰੇ ਖਿਆਲ ਡੇਵਿਡ ਬੈਨਰ ਦੀ ਕਿਸੇ ਨੂੰ ਐਗਜ਼ਾਮਪਲ ਦੱਸਣ ਦੀ ਲੋੜ ਨਹੀਂ ਉਹ ਬੰਦਾ ਅੱਧੀ ਫੋਨ ਕਾਲ ਤੇ ਵੀ ਆ ਜਾਂਦਾ ਰਾਤ ਨੂੰ ਉੱਠ ਕੇ ਵੀ ਆ ਜਾਊਗਾ ਜਾਂ ਕਿਤੇ ਵੀ ਉਹਨੇ ਕਿੰਨੇ ਬੰਦਿਆਂ ਦੀ ਜਿੰਨਾ ਚਿਰ ਉਹ ਇਲੈਕਟ ਰਿਹਾ ਕਿੰਨੇ ਚਿਰ ਹੈਲਪ ਕੀਤੀ ਹੈ ਇਸ ਕਰਕੇ ਉਹਦਾ ਨਾਮ ਹੀ ਇੰਨਾ ਚਿਰ ਰਿਹਾ ਐਂਡ ਉਹ ਸੀਟ ਤੇ ਵੀ ਇੰਨਾ ਚਿਰ ਬੈਠਾ ਰਿਹਾ ਠੀਕ ਹੈ ਜੀ। ਹੁਣ ਉਹਨੇ ਰਿਟਾਇਰਮੈਂਟ ਲਈ ਜਿਹੜਾ ਅੱਗੇ ਆਇਆ ਉਹ ਵੀ ਹੈਗਾ ਇਹਦਾ ਟਮਾ ਠੀਕ ਹੈ ਨਾ ਇਸੇ ਕਰਕੇ ਹੀ ਸਿਲੈਕਟ ਕੀਤੇ ਗਏ ਕਿ ਜਿਹੜਾ ਬੰਦਾ ਜਾ ਕੇ ਜਦੋਂ ਮਰਜ਼ੀ ਇਹਨੂੰ ਰਿੰਗ ਕਰੋ ਤੇ ਕਨਵੀਨੀਅੰਟ ਰਵੇ ਠੀਕ ਹੈ ਜੀ। ਨਹੀਂ ਤੇ ਅਸੀਂ ਇਹਨਾਂ ਨੂੰ ਕੀ ਕਰਨਾ ਇਹ ਤਾਂ ਇੰਡੀਆ ਤਾਂ ਹੈ ਨਹੀਂ ਪਿਆ ਆਪਾਂ ਇਹਨਾਂ ਨੇ ਬੱਤੀਆਂ ਲਾ ਕੇ ਘੁੰਮਦੇ ਰਹਿਣਾ ਜੀ ਠੀਕ ਹੈ ਜੀ। ਦੂਜੀ ਗੱਲ ਆ ਜਿਹੜੀ ਵੋਟ ਆਪਾਂ ਦੇਖੋ ਜੀ ਇਸ ਤੋਂ ਪਹਿਲਾਂ ਇਕਨੋਮੀ ਦੇਖ ਲਓ 2 ਸਾਲ ਜਿਹੜੇ ਲੰਘੇ ਨੇ ਉਹ ਤੋਂ ਪਹਿਲਾਂ ਦੇਖ ਲਓ ਉਹ ਤੋਂ ਪਹਿਲਾਂ ਵੀ ਇਹਨਾਂ ਨੇ ਡੁਬਾ ਕੇ ਹੀ ਦਿੱਤੀ ਉਹ ਤੋਂ ਪਹਿਲਾਂ ਵੀ ਲਾਈਬਰ ਗਵਰਨਮੈਂਟ ਸੀ ਉਹਨਾਂ ਨੇ ਡੁਬਾ ਕੇ ਕੰਟਰੀ ਨੂੰ ਇਸੇ ਤਰੀਕੇ ਜਿੱਦਾਂ ਹੋਣਿਆ ਇਹ ਤੋਂ ਵੀ ਵਰਸ ਕਰਕੇ ਫੜਾਤਾ ਸੀ ਜੀ ਕੰਮ ਡੁੱਬੇ ਚੋਂ ਕੱਢਿਆ ਕਿਸੇ ਤਰੀਕੇ ਨਾਲ ਨਾ ਜਿੱਦਾਂ ਵੀ ਕੱਢਿਆ ਜਦੋਂ ਉਹ ਤਰੀਕੇ ਪਾਲਿਸੀਆਂ ਸਹੀ ਸੀ ਤਾਂ ਹੀ ਨਿਕਲ ਆਇਆ ਨਾ ਕੰਟਰੀ ਨੂੰ ਫੁੱਲ ਕਰਕੇ ਹੱਥ ਇਹਨਾਂ ਦੇ ਫੜਾਤਾ ਫਿਰ ਉੱਥੇ ਡਬੋ ਕੇ ਫਿਰ ਫੜਾਤਾ ਜੇ ਤੁਹਾਨੂੰ ਕੋਈ ਚੀਜ਼ ਕੋਈ ਬਣਾ ਕੇ ਦੇ ਦਿੰਦਾ ਜੇ ਤੁਸੀਂ ਉਹਦੇ ਤੇ ਗਾਂ ਅੱਗੇ ਫਰਦਰ ਬਣਾਉਣਾ ਕਿ ਉਹਨੂੰ ਡਬਾਉਣਾ ਤੇ ਆਪਾਂ ਮਤਲਬ ਕਿ ਬੈਕਵਰਡ ਗਏ ਹਾਂ ਠੀਕ ਹੈ ਜੀ। ਜਦੋਂ ਵੀ ਕੰਟਰੀ ਇਹਨਾਂ ਦੇ ਹੱਥ ਦਿੱਤਾ ਹਾਂ ਇਹ ਕੋਈ ਏਦਾਂ ਤਾਂ ਨਹੀਂ ਹੈਗਾ ਕਿ ਸਰਟਨ ਹੋਇਆ ਤੁਸੀਂ 2 ਟਰਮਾਂ ਦੇਖ ਕੇ ਦੇਖ ਲਓ ਕੰਟਰੀ ਦੇ ਇਹ ਵੀ ਤਾਂ ਦੇਖੋ ਨਾ ਵੀ ਅੱਗੇ ਇਹ ਕਹਿੰਦੇ ਨੇ ਨਾ ਪਿਛਲਾ ਟਰੈਕ ਰਿਕਾਰਡ ਦੇਖ ਲਓ ਉਹਨਾਂ ਦਾ ਆਹ ਚੱਕਰ ਆ ਕਿ ਹੁਣ ਵੀ ਜਿੱਦਾਂ ਇਹਨਾਂ ਨੇ ਦੱਸਿਆ ਕਿ ਗੱਲਾਂ ਹੀ ਗੱਲਾਂ ਕੁਛ ਹੋਇਆ ਨਹੀਂ ਘਰ ਨਹੀਂ ਬਣੇ ਲੇਲ ਨਹੀਂ ਬਣੀ ਕੁਛ ਨਹੀਂ ਬਣਿਆ ਗੱਲਾਂ ਹੀ ਹਵਾ 'ਚ ਆ ਉੱਥੇ ਬੰਦੇ ਬਿਠਾ ਕੇ ਉਹਨਾਂ ਨੂੰ ਤਨਖਾਹਾਂ ਦੇਈ ਜਾਂਦੇ ਨੇ ਤੇ ਇਹਦਾ ਮਤਲਬ ਇਹ ਆ ਕਿ ਜਿਹੜਾ ਆਪਾਂ ਨੂੰ ਡਿਲੀਵਰੀ ਆਪਾਂ ਨੂੰ ਤਾਂ ਚਾਹੀਦਾ ਵੀ ਤੁਸੀਂ ਕਿਹਨੇ ਕਰਕੇ ਸਾਨੂੰ ਤੇ ਇਹ ਆ ਵੀ ਅਸੀਂ ਵੋਟ ਉਹਨੂੰ ਦੇਣੀ ਜਿਹਨੇ ਕੁਛ ਕਰਕੇ ਦੇਣਾ ਬਿਲਕੁਲ ਜੀ। ਤੇ ਜਿਹੜਾ ਸਾਡੇ ਨੂੰ ਬਲੀਵ ਹੈਗਾ ਕਿ ਅਸੀਂ ਇਹਨਾਂ ਨਾਲ ਖੜੇ ਇਸ ਕਰਕੇ ਆ ਕਿ ਸਾਨੂੰ ਇਹਨਾਂ ਤੇ ਬਲੀਵ ਹੈ ਕਿ ਇਹ ਕਰਨਗੇ ਠੀਕ ਹੈ ਨਾ। ਜਿਹੜਾ ਬੰਦਾ ਜਿਹੜਾ ਅੱਗੇ ਇਹਨਾਂ ਨੇ ਲੀਡਰ ਲਾਇਆ ਉਹਦੇ ਕੀ ਕੈਪੇਬਿਲਿਟੀਜ਼ ਆ ਉਹਦੀ ਕੀ ਕੈਪੈਸਿਟੀ ਆ ਉਹਦੀ ਥਿੰਕਿੰਗ ਮਾਈਂਡ ਕਿੱਧਰ ਨੂੰ ਆ ਠੀਕ ਹੈ ਨਾ। ਇਹ ਹਰ ਚੀਜ਼ ਇੱਕ ਹਰ ਅਦਾਰਾ ਜਿੱਦਾਂ ਵੀ ਹੋਵੇ ਉਹ ਇੱਕ ਬਿਜ਼ਨਸ ਵਾਂਗੂ ਚਲਾਇਆ ਜਾਂਦਾ ਜੀ। ਇਹ ਕੰਟਰੀ ਵੀ ਇੱਕ ਤਰ੍ਹਾਂ ਬਿਜ਼ਨਸ ਆ ਇਹਨੂੰ ਸਕਸੈਸਫੁਲ ਬਣਾਉਣ ਲਈ ਤੁਹਾਨੂੰ ਉਹ ਹੈੱਡ ਉੱਤੇ ਚਾਹੀਦਾ ਜਿਹਦੇ ਸਿਰ ਤੇ ਜਿਹੜੇ ਮੋਢਿਆਂ ਦੇ ਸਿਰ ਉਹ ਹੋਊਗਾ ਉਹ ਹੀ ਇਹਨੂੰ ਚੱਜ ਨਾਲ ਚਲਾ ਸਕੂਗਾ। ਜਿਹਨੂੰ ਇਹ ਪਤਾ ਹੀ ਨਹੀਂ ਆ ਵੀ ਇਹ ਬਿਜ਼ਨਸ ਹੀ ABC ਕੀ ਉਹ ਕੀ ਚਲਾਊਗਾ ਕੰਟਰੀ। ਨਵਾਂ ਸਾਹਿਬ ਤੁਹਾਡਾ ਬਹੁਤ ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ ਸਾਡੇ ਦਰਸ਼ਕਾਂ ਦੇ ਰੂਬਰੂ ਤੁਸੀਂ ਜਿਹੜੀਆਂ ਲੇਬਰ ਤੇ ਨੈਸ਼ਨਲ ਪਾਰਟੀ ਦੀਆਂ ਨੀਤੀਆਂ ਨੂੰ ਦੱਸਿਆ ਸਾਡੇ ਸਰੋਤਿਆਂ ਨੂੰ ਸਾਡੇ ਖਾਸ ਕਰਕੇ ਪੰਜਾਬੀ ਭਾਈਚਾਰੇ ਨੂੰ ਜਾਗਰੂਕ ਕਰਾਇਆ ਤੇ ਸਮਾਂ ਕੱਢਿਆ ਰੇਡੀਓ ਸਾਡੇ ਦੀ ਪੂਰੀ ਟੀਮ ਵੱਲੋਂ ਵਿਸ਼ੇਸ਼ ਤੌਰ ਤੇ ਤੁਹਾਡਾ ਬਹੁਤ ਧੰਨਵਾਦ। ਲਾਸਟ ਵਾਰ ਸ਼ੁਰੂ ਲਾਡੀ ਤੁਹਾਡਾ ਤੇ ਤੁਹਾਡੀ ਟੀਮ ਦੇ ਰੇਡੀਓ ਸਾਡੇ ਵੱਲ ਦਾ ਖਾਸ ਕਰਕੇ ਬਹੁਤ ਧੰਨਵਾਦ ਹੈ ਤੇ ਸਾਡੇ ਜਿਹੜੇ ਪੰਜਾਬੀ ਸਰੋਤੇ ਨੇ ਇਹਨਾਂ ਦਾ ਵੀ ਸਾਨੂੰ ਸੁਣ ਲਈ ਬਹੁਤ ਤੁਹਾਡਾ ਧੰਨਵਾਦ ਹੈ ਜੀ। ਥੈਂਕ ਯੂ।
Thank you so much for your time, Tama, and thank you so much, Jujhar Singh ji. And thank you everyone for watching us. And if you want Tama Potaka to be the MP for Hamilton West again this year, please vote for him. ਫੈਸਲਾ ਕਰਮ ਜੀ ਲੋਕਾਂ ਨੇ ਦੇਣਾ ਹੈ, ਆਪਾਂ ਨੇ ਤਾਂ ਰੂਬਰੂ ਕਰਨਾ ਹੈ, ਆਪਣਾ ਕੰਮ ਰੂਬਰੂ ਕਰਨਾ ਹੈ ਹਾਂਜੀ। ਤੇ ਲੋਕਾਂ ਦਾ ਫੈਸਲਾ ਹੈ ਤੇ ਫੈਸਲਾ ਤੁਸੀਂ ਦੇਣਾ ਦੋਸਤੋ। ਦੇਖੋ ਕੀ ਬਣਦਾ ਇਸ ਵਾਰੀ। ਦੇਖਦੇ ਰਹੋ ਆਪਣਾ ਹਰਮਨ ਪਿਆਰਾ ਰੇਡੀਓ ਸਾਡੇਆਲਾ। ਥੈਂਕ ਯੂ ਸੋ ਮਚ। Thank you.